जस टीवी देख रहे हो तुसीं, मैं केपी सिंह टू द पॉइंट वी तुहाडा सब दा स्वागत करता। किसान जथेबंदियां ते केंद्र सरकार विचाले बैठकां बहुत हो गईआं। इन्हां बैठकां विच किन्नी गलबात सिरे चढ़ी, सारे इस इन्हां बैठकां नूं बेसिट्टा दसदे आ, पर हर इक दा इक सोचदा नज़रिया हुंदा, देखण नज़रिया हुंदा। साडा इह मन्नणा है कि बैठकां बेसिट्टा नहीं, हर कदम ते सरकार बैकफुट ते गई है। सारिआं ने कहा कि डेडलॉक किवें खत्म होवेगा, पहली बैठक तों लै के हुण तिकर इही गल्लां चल रहीआं। डेडलॉक असल विच उदों होइआ नहीं सी, डेडलॉक हुण होया। जदों 11वें दौर की बैठक कुछ मिनटों में खत्म होती है, घंटियां की ब्रेक होती है, उस तो बाद तारीख नहीं मिलती, तो फिर सवाल बनता डेडलॉक का। तो हुण सवाल यह है, हुण डेडलॉक किवें टुटेगा? कार नूं झुका के मुड़ांगे, जिन्नी मर्जी लंबी लड़ाई चले। अज की मीटिंग कामयाब नहीं रही, नहीं हुण जे सरकार चाहेगी तो गल करांगे, अदरवाइज असीं अपनी ट्रैक्टर मार्च की तैयारी करांगे। 11वें दौर की बैठक तो बाद जिहड़ा डेडलॉक होया, उस तो बाद किसान जथेबंदियों के नुमाइंदे ते होर जिहड़े जिम्मेवार अधिकारी है कि वह कह की रहे, पहले सुन लिए। मंत्री महोदय ने कहा कि आप जो है वो प्रस्ताव के ऊपर दोबारा बात कर लीजिए, मैं भी करके आता हूँ। 3.5 घंटे मंत्री महोदय आए नहीं, ये किसान आगुओं का अपमान है। आने के बाद उन्होंने कहा भी अगर आप पुराने प्रस्ताव के ऊपर हमारे साथ बातचीत करना चाहते हैं तो सोच के हमें बता दीजिएगा। ये भी कहा भी विज्ञान भवन बंद हो रहा 26 जनवरी के लिए, आपके साथ अन्य जगह पर हम बात कर लेंगे। इसी के साथ सबका धन्यवाद करने के बाद कहा भी मैं मीटिंग की प्रक्रिया समाप्त कर रहा हूं। सरकार अपने तरफ से मीटिंग का सिलसिला तोड़ के गई है। देखिए, आज की जो मीटिंग है वो बेनती या रही है, जो प्रपोजल उन्होंने रखी थी वो कल हमने जो मीटिंग की थी उसमें वो पास नहीं, उसमें उसको रद्द कर दिया गया था। और जो हमारी दोनों मांगे थी कि पूरी तरह से कानून रद्द करें और MSP की गारंटी का कानून बनाएं, वही हमने आज दोबारा से उनके आगे दोहराई थी और उसको उन्होंने अमान्य कर दिया है। और यहीं पे आके मीटिंग बस ख़त्म हो गई है, कोई रिजल्ट आज की मीटिंग का नहीं निकला। भाई 1.5 साल की जगह 2 हो जाएगा, ये हो जाएगा, मतलब ये एक उनकी तरफ से आया है, मतलब 2 साल तक वो कर सकते हैं। और कोई इस पर तैयार हो तो हम बैठ के कल बात कर सकते हैं, नहीं अगर तैयार हो तो नहीं कर सकते। आप लोगों ने क्या कहा हमको? हमने कुछ नहीं, हम बता दिया, कल हमें जरूरत होगी तो आपको बता देंगे। आप लोग आपस में बातचीत कर रहे हैं? हाँ, आप बता देंगे, आवेंगे आ जाएंगे, नहीं तो बैठे और एक आध महीना बाद में फिर बातचीत शुरू होगी। ट्रैक्टर रैली वाला क्या होगा? ट्रैक्टर रैली क्या होता है? ट्रैक्टर रैली तो आवेगी, ट्रैक्टर रैली का क्या मतलब होता है? असी हुण 26 तरीक ते ट्रैक्टर मार्च कर रहे हैं जी, बिल्कुल 26 तरीक ते ट्रैक्टर मार्च कर रहे हैं। बहुत वड्डी मतलब एक जिम्मेवारी की गल है, 2 गल्लां ने जिहड़े लोग इत्थे आ रहे ने 26 तरीक नूं उन्हां ते बहुत कुछ निर्भर करदा है। जे तां उह हो जाणगे हिंसक फिर सरकार जित गई, ते जे उह रहणगे शांतमई तां इह सरकार गोटे टेकेगी, किसान जीतेगा। हुण 26 तरीक तों पहलां असीं कोई मीटिंग सरकार नाल करांगे कि जां ट्रैक्टर मार्च करन तों बाद करांगे? नहीं, हुण जे सरकार चाहेगी तां गल करांगे, अदरवाइज असीं अपनी ट्रैक्टर मार्च की तैयारी करांगे। जब यूनियन रिपेल पर अड़ी रही तो सरकार ने उनके वक्तव्यों में चिन्हित तमाम सारी जो आपत्तियां प्रकट की गई थी उन पर सरकार ने उनका निराकरण करने के लिए, संशोधन करने के लिए एक के बाद एक अनेक प्रस्ताव दिए। लेकिन जब आंदोलन की पवित्रता नष्ट हो जाती है तो निर्णय नहीं होता। वड़ा सवाल इस डिबेट में असं इको पुछा, वड़ा सवाल असं यह पुछा, खेती कानून के केंद्र सरकार ते किसान जथेबंदियों विचाले डेडलॉक का जिम्मेवार कौन है? इस सवाल से बहस होगी, तो पैनल साडा मौजूद है, तारफ करा रहे हैं फटाफट। हरजीव गुदारा, स्वराज इंडिया हरियाणा के इंचार्ज है, तो जय किसान अंदोलन जुड़े हुए हैं। गुदारा साहब, बहुत स्वागत है सर तुहाडा। मालवंत सिंह माली पोलिटिकल कमेंटेटर ने, अक्सर सोशल मीडिया से बहुत टिप्पणियां करते रहते हैं। माली साहब तुहाडा बहुत स्वागत है। प्रोफेसर मनजीत सिंह पोलिटिकल एनालिस्ट ने, तो प्रोफेसर मनजीत सिंह खेतीबाड़ी की पढ़ाई भी इन्होंने की हुई है, तो खेतीबाड़ी बारे चंगी तरह जानते हैं, तो खेतीबाड़ी की सियासत भी समझते। प्रोफेसर मनजीत सिंह तुहाडा बहुत स्वागत है। ये तीन मेहमान उन्होंने बॉर्डर पर भी जाके आया जिथे अंदोलन चलता पाया। सब तो पहला सवाल अरजीव द्वारा तुम्हें करना चाहूँगा। अरजीव द्वारा ये डेडलॉक का जिम्मेवार कौन है? ऑब्वियसली सर सरकार है, सरकार ने गलबात कर रही थी, पिछली बार एक प्रस्ताव दिता सिर्फ 3 कानूनों बारे की सस्पेंड कर देने हैं 2 साल वास्ते, ते MSP बारे उन्होंने कहा कि कमेटी बना देंगे, ते किसानों ने एक प्रस्ताव जिहड़ा सी कि MSP नए पैकेज में
ਦੂਜੇ ਬਾਰੇ ਕੱਲ ਲੰਬੀ ਗੱਲਬਾਤ ਕੀਤੀ, ਵਿਚਾਰ ਕੀਤਾ ਕਿਸਾਨ ਜਥੇਬੰਦੀਆਂ ਨੇ, ਸਰਵਸੰਮਤ ਫੈਸਲਾ ਕਰ ਲਿਆ ਕਿ ਤੁਹਾਡਾ ਇਹ ਪ੍ਰਸਤਾਵ ਸਾਨੂੰ ਮਨਜ਼ੂਰ ਨਹੀਂ ਗਾ। ਗੁਦਾਰਾ ਸਾਹਿਬ ਤੁਸੀਂ ਕਹਿ ਰਹੇ ਹੋ ਡੈਡਲੌਕ ਲਈ ਸਰਕਾਰ ਜ਼ਿੰਮੇਵਾਰ ਹੈ, ਸਰਕਾਰ ਕਹਿੰਦੀ ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਜੱਦੀ ਬਹੁਤ ਹੋ, ਤੁਸੀਂ ਗੱਲ ਹੀ ਨਹੀਂ ਮੰਨਦੇ ਸਰਕਾਰ ਦੀ। ਸਰਕਾਰ ਤਾਂ ਸਰ ਪਹਿਲੇ ਦਿਨ ਤੋਂ ਇਹ ਕਹਿ ਰਹੀ ਹੈ, ਸਰਕਾਰ ਦਾ ਤਾਂ ਸਰਕਾਰ ਨੂੰ ਤਾਂ ਉਦੋਂ ਵੀ ਕੋਈ ਜਿੱਦੀ ਲੱਗਦਾ ਜਦੋਂ ਸਰਕਾਰ ਦੇ ਕਿਸੇ ਵੀ ਅਲੋਕਤਾਂਤਰਿਕ ਤੇ ਅਨਿਆਂਪੂਰਨ ਕਾਨੂੰਨ ਨੂੰ ਜਾਂ ਉਹਨਾਂ ਦੇ ਫੈਸਲਿਆਂ ਨੂੰ ਜਦੋਂ ਜਦੋਂ ਕੋਈ ਨਹੀਂ ਮੰਨਦਾ ਉਹ ਸਾਰੇ ਬੰਦੇ ਸਰਕਾਰ ਨੂੰ ਜਿੱਦੀ ਲੱਗਦੇ ਨੇ। ਪਰ ਜਿਵੇਂ ਤੁਸੀਂ ਕਿਹਾ ਮੀਟਿੰਗਾਂ ਬੇਸਿੱਟਾਂ ਨਹੀਂ ਰਹਿੰਦੀਆਂ, ਉਸੇ ਜੇ ਸ਼ਬਦ ਨਾਲ ਵੇਖੀਏ ਤੇ ਇਸ ਮੀਟਿੰਗ ਤੋਂ ਵੀ ਇਹ ਪਤਾ ਲੱਗਿਆ ਕਿ ਸਰਕਾਰ ਕਿਸ ਤਰ੍ਹਾਂ ਨਾ ਸਿਰਫ ਜਿੱਤ ਤੇ ਅੜੀ ਹੈ, ਸਰਕਾਰ ਕਿਸ ਤਰ੍ਹਾਂ ਕਾਰਪੋਰੇਟ ਦੇ ਹੱਥੇ ਮਜਬੂਰ ਹੈ ਤੇ ਕਿਸ ਤਰ੍ਹਾਂ ਸਰਕਾਰ ਜਿਹੜੀ ਹੈ ਆਪਦੀ ਸ਼ਰਤਾਂ ਲਾਗੂ ਕਰਨਾ ਚਾਹੁੰਦੀ ਹੈ। ਗੁਦਾਰਾ ਸਾਹਿਬ ਤੁਹਾਡੇ ਸਰਵਸੰਮਤੀ ਵਾਲੇ ਫੈਸਲੇ ਤੇ ਵਾਰ-ਵਾਰ ਸਵਾਲ ਚੁੱਕੇ ਗਏ ਆ, ਸਵਾਲ ਇਸ ਤਰੀਕੇ ਨਾਲ ਖੜੇ ਕੀਤੇ ਗਏ ਆ ਕਿ ਤੁਹਾਡੀ ਆਪਸ ਵਿੱਚ ਜਥੇਬੰਦੀਆਂ ਦੀ ਬਣਦੀ ਨਹੀਂ ਪਈ ਸੀਗੀ, ਕੁਝ ਕਿਸਾਨ ਜਥੇਬੰਦੀਆਂ ਦਾ ਨਾਰਾਜ਼ ਹੋ ਗਿਆ, ਇਹੋ ਜਿਹੇ ਸਵਾਲ ਸਰ ਅੱਗੇ ਲਿਆਉਂਦੇ ਜਾ ਰਹੇ ਆ। ਪਰ ਤੁਸੀਂ ਜੋ ਲੋਕ ਬਾਹਰ ਆਉਂਦੇ ਹੋ ਬੈਠਕ ਕਰਕੇ, ਇੰਨੀ ਮੈਰਾਥਨ ਬੈਠਕ ਕਰ ਰਹੇ, ਤੁਸੀਂ ਕਹਿੰਦੇ ਸਰਵਸੰਮਤੀ ਨਾਲ ਫੈਸਲਾ ਕੀਤਾ ਗਿਆ, ਪਰ ਉਸ ਸਰਵਸੰਮਤੀ ਦੇ ਵਿਚਾਲੇ ਸਵਾਲ ਇਹ ਖੜਾ ਕੀਤਾ ਜਾਂਦਾ ਹੈ ਕਿ ਇਹਨਾਂ ਵਿੱਚ ਆਪਸ 'ਚ ਨਹੀਂ ਬਣਦੀ ਪਈ। ਸਰ ਇਹ ਲਗਾਤਾਰ ਸਵਾਲ ਚੱਲਦਾ ਰਿਹਾ ਪੂਰਾ ਦਿਨ। ਗੁਦਾਰਾ ਸਾਹਿਬ ਸਰ ਮੈਂ ਤਾਂ ਸਰਵਸੰਮਤੀ ਦਾ ਜਿਹੜਾ ਅਰਥ ਸਮਝਦਾ ਉਹ ਇਹ ਹੈ ਕਿ ਜਦੋਂ ਵੀ ਦੋ ਬੰਦੇ, ਚਾਰ ਬੰਦੇ, 50 ਬੰਦੇ ਬੈਠਦੇ ਨੇ ਉਹ ਖੁੱਲ੍ਹੀ ਆਪਦੀ ਚਰਚਾ ਕਰਦੇ ਨੇ ਤੇ ਬਿਲਕੁਲ ਜਿਹੜਾ ਉਹਨਾਂ ਦੇ ਮਨ 'ਚ ਜਿਸ ਤਰ੍ਹਾਂ ਦੇ ਸਵਾਲ ਹੁੰਦੇ ਨੇ, ਜਿਸ ਤਰ੍ਹਾਂ ਦਲੀਲਾਂ ਹੁੰਦੀਆਂ ਨੇ, ਜਿਸ ਤਰ੍ਹਾਂ ਵਿਚਾਰ ਹੁੰਦੇ ਨੇ ਉਹ ਸਾਰੇ ਸਾਂਝੇ ਕਰਦੇ ਨੇ। ਉਹ ਅੱਡ ਵੀ ਹੁੰਦੇ ਨੇ, ਅੱਡ ਹੋਣ ਤੋਂ ਸਾਰਿਆਂ ਦੀ ਇੱਕ ਦੂਜੇ ਦੀ ਗੱਲ ਸੁਣਨ ਤੋਂ ਬਾਅਦ ਇੱਕ ਫੈਸਲਾ ਕਰਕੇ ਜਦੋਂ ਬਾਹਰ ਨਿਕਲਦੇ ਨੇ ਕਿ ਸਾਡਾ ਇਹ ਫੈਸਲਾ ਹੈ, ਅਸੀਂ ਇਹ ਫੈਸਲਾ ਕੀਤਾ ਹੈ। ਦੂਜਾ ਹੁੰਦਾ ਹੈ ਜਦੋਂ ਕੋਈ ਕਹਿ ਦਿੰਦਾ ਵਿੱਚੋਂ ਕਿ ਮੈਂ ਇਹਦੇ ਵਿੱਚ ਡਾਈਸੈਂਟਿੰਗ ਓਪੀਨੀਅਨ ਦੇ ਰਿਹਾ, ਮੇਰਾ ਉਹ ਲਿਖ ਲਓ। ਜੇ ਕੋਈ ਡਾਈਸੈਂਟਿੰਗ ਓਪੀਨੀਅਨ ਹੋਵੇ ਤੇ ਫਿਰ ਉਹਨੂੰ ਸਰਵਸੰਮਤੀ ਨਹੀਂ ਕਿਹਾ ਜਾਂਦਾ। ਸੁਪਰੀਮ ਕੋਰਟ ਵੀ ਲਗਾਤਾਰ ਫੈਸਲੇ ਦਿੰਦੀ ਹੈ, ਕਦੇ ਕਦੇ ਕੋਈ ਡਾਈਸੈਂਟਿੰਗ ਓਪੀਨੀਅਨ ਵੀ ਦਿੰਦਾ। ਚੰਦਰਚੂੜ ਨੇ ਕੱਲ ਹੀ ਦਿੱਤਾ, ਦੋ ਦਿਨ ਰਿਵਿਊ ਦੇ ਵਿੱਚ ਜਿਹੜੀ ਆਧਾਰ ਵਾਲੇ ਸੀ ਉਹਨੂੰ ਕਹਿੰਦੇ ਨੇ ਡਾਈਸੈਂਟਿੰਗ ਹੈ। ਅੰਦਰ ਜਿਹੜੇ ਐਡਡ ਵਿਊਜ਼ ਨੇ ਉਹਨਾਂ ਨੂੰ ਡਾਈਸੈਂਟਿੰਗ ਨਹੀਂ ਕਹਿੰਦੇ। ਬਾਹਰ ਆ ਕੇ ਜੇ ਇੱਕ ਫੈਸਲਾ ਤੁਸੀਂ ਕਹਿੰਦੇ ਹੋ, ਇੱਕ ਲਾਈਨ ਅਸੀਂ ਲਿਖਿਆ ਫੈਸਲਾ, ਉਹ ਤੇ ਸਾਰੇ ਅਸੀਂ ਸਹਿਮਤ ਹੋ ਗਏ ਹਾਂ। ਸਹਿਮਤ ਇਸ ਕਰਕੇ ਹੋ ਗਏ ਹਾਂ, ਮੈਂ ਤੁਹਾਡੀ ਗੱਲ ਸੁਣੀ, ਤੁਸੀਂ ਮੇਰੀ ਗੱਲ ਸੁਣੀ, ਮੈਂ ਮਨਜੀਤ ਜੀ ਦੀ ਗੱਲ ਸੁਣੀ, ਮਾਲੀ ਜੀ ਦੀ ਗੱਲ ਸੁਣੀ ਤੇ ਅਸੀਂ ਇੱਕ ਫੈਸਲੇ ਤੇ ਪਹੁੰਚ ਗਏ। ਸਰ ਤੁਸੀਂ ਫੈਸਲਾ ਕਰ ਲਿਆ ਗੁਦਾਰਾ ਸਾਹਿਬ, ਮੰਨ ਲਿਆ ਤੁਸੀਂ ਫੈਸਲਾ ਕਰ ਲਿਆ ਗੁਦਾਰਾ ਸਾਹਿਬ, ਮੰਨ ਲਿਆ ਤੁਸੀਂ ਫੈਸਲਾ ਕਰ ਲਿਆ, ਤੁਸੀਂ ਮੀਡੀਆ 'ਚ ਕੋਈ ਦੱਸਦੇ ਫਿਰਦੇ ਸਰ ਫੈਸਲਾ ਕਰ ਲਿਆ, ਉੱਥੇ ਆ ਕੇ ਸਰਕਾਰ ਨੂੰ ਦੱਸੋ ਨਾ ਕਿਉਂ ਮੀਡੀਆ ਦੱਸਦੇ ਪਏ ਹੋ ਤੁਸੀਂ, ਤੁਹਾਡੇ ਇਹ ਸਵਾਲ ਵੀ ਖੜਾ ਕੀਤਾ ਜਾ ਰਿਹਾ। ਸਰਕਾਰ ਤਾਂ ਇਹ ਕਹਿ ਸਕਦੀ ਹੈ ਕਿਉਂ ਦੱਸਿਆ, ਪਰ ਸਰਕਾਰ ਨੂੰ ਕਦੋਂ ਕਿਹਾ ਕਿਸਾਨਾਂ ਨੇ ਕਿ ਅਸੀਂ ਜਿਹੜੀ ਆਪਦੀ ਮੀਟਿੰਗ ਹੋਣ ਕਰਨ ਤੋਂ ਬਾਅਦ ਅਸੀਂ ਬਾਹਰ ਆ ਕੇ ਕਿ ਅਸੀਂ ਫੈਸਲਾ ਕੀ ਕੀਤਾ ਉਹ ਨਹੀਂ ਦੱਸਾਂਗੇ? ਕਿੰਨਾ ਨਹੀਂ ਦੱਸਾਂਗੇ ਜਿਹੜੇ ਸਾਡੇ ਕਿਸਾਨ ਨੇ, ਜਿਹੜੇ ਜਥੇਬੰਦੀਆਂ ਦੇ ਨਾਲ ਤੇ ਅਦਰਵਾਈਜ਼ ਵੀ ਜਿਹੜੇ ਕਿਸਾਨ ਆਏ ਹੋਏ ਨੇ, ਕਿ ਜਥੇਬੰਦੀਆਂ ਜਿਹਨੂੰ ਲੀਡ ਕਰ ਰਹੀਆਂ ਨੇ, ਉਹ ਕਿਸਾਨਾਂ ਨੂੰ ਕੀ ਨਾ ਦੱਸਿਆ ਜਾਵੇ? ਕਿ ਉਹਨਾਂ ਨਾਲ ਇਹ ਗੱਲ ਨਾ ਕੀਤੀ ਜਾਵੇ ਕਿ ਅਸੀਂ ਆਹ ਫੈਸਲਾ ਕਰ ਰਹੇ ਹਾਂ? ਇਹਨੂੰ ਪਤਾ ਸਰਕਾਰ ਨੇ, ਜਦੋਂ ਸਰਕਾਰ ਗੱਲ ਕਰਕੇ ਆਉਂਦੀ ਹੈ, ਮੰਤਰੀ ਬਾਹਰ ਆ ਕੇ ਬਿਆਨ ਦਿੰਦੇ ਨੇ, ਉਹ ਪ੍ਰੈਸ ਕਾਨਫਰੰਸ ਦੀ ਤਰ੍ਹਾਂ ਬਿਆਨ ਦਿੰਦੇ ਨੇ। ਕਿਉਂ ਦਿੰਦੇ ਨੇ? ਜਦੋਂ ਕਿ ਕਿਸਾਨ ਜਥੇਬੰਦੀਆਂ ਨੇ ਕਿਹਾ, ਪੂਰਾ ਦਿਨ ਇਹ ਚਰਚਾ ਚੱਲ ਰਹੀ ਸੀ ਕਿਸਾਨ ਜਥੇਬੰਦੀਆਂ ਕੀ ਫੈਸਲਾ ਕਰਨਗੀਆਂ, ਕਿਸਾਨਾਂ ਦੇ ਵਿੱਚ ਉਤਸੁਕਤਾ ਸੀਗੀ, ਤੇ ਜਦੋਂ ਇਹ ਮਾਹੌਲ ਬਣਿਆ ਹੋਵੇ, ਜਦੋਂ ਇੰਨੀ ਲੰਬੀ ਮੀਟਿੰਗ ਕਰਕੇ ਫੈਸਲਾ ਕੀਤਾ ਹੈ, ਇਹ ਲੋਕਾਂ ਨੂੰ ਦੱਸਣਾ ਉਹਨਾਂ ਦਾ ਫਰਜ਼ ਸੀ, ਉਹਨਾਂ ਦੇ ਫਰਜ਼ ਦਾ ਕੀ ਕੀਤੀ ਹੈ ਸਰਕਾਰ, ਬਹਾਨੇ ਲੱਭ ਰਹੀ ਹੈ। ਪਹਿਲਾਂ ਤੁਸੀਂ ਆ ਫੈਸਲਾ ਕਿਉਂ ਕਰ ਲਿਆ, ਦੂਜਾ ਤੁਸੀਂ ਦੱਸ ਕਿਉਂ ਦਿੱਤਾ? ਠੀਕ ਹੈ ਸਰ, ਗੁਦਾਰਾ ਸਾਹਿਬ ਵਾਪਸ ਆਊਂਗਾ। ਸਰ ਮਾਲੀ ਸਾਹਿਬ, ਇਹਨਾਂ ਨੇ ਕਿਹਾ ਸਰਕਾਰ ਬਹਾਨੇ ਲੱਭਦੀ ਪਈ ਹੈ। ਸਰ ਇੱਕ ਗਾਣਾ ਮੈਨੂੰ ਯਾਦ ਆ ਗਿਆ, ਕਹਿੰਦਾ ਕੋਈ ਚਾਹੀਦਾ ਲੱਭ ਬਹਾਨਾ ਜੇ ਛੱਡਣਾ ਚਾਹੁੰਦੀ ਹੈ। ਮਾਲੀ ਸਾਹਿਬ, ਮੈਨੂੰ ਨਹੀਂ ਪਤਾ ਇਹ ਲਾਈਨਾਂ ਇਹਦੇ ਨਾਲ ਟੁੱਕਦੀਆਂ ਕਿ ਨਹੀਂ ਟੁੱਕਦੀਆਂ, ਪਰ ਸਰਕਾਰ ਇਹ ਕਿਸਾਨਾਂ ਤੋਂ ਪਿੱਛਾ ਛੁਡਣਾ ਚਾਹੁੰਦੀ ਹੈ। ਮਾਲੀ ਸਾਹਿਬ ਦੇਖੋ ਜੀ, ਉਹ ਕਹਿੰਦੇ ਹੁੰਦੇ ਆ ਕਿੱਥੇ ਭੱਜ ਜੇਗੀ ਜਾਨ ਛਡਾ ਕੇ, ਉੱਠਾ ਪੰਗਾ ਲੈ ਲਿਆ ਜੱਟੀਏ, ਬੋਕਦੇ ਸਿੰਘਾਂ ਨੂੰ ਹੱਥ ਲਾ ਕੇ। ਇਹ ਵੀ ਇੱਕ ਗੀਤ ਆ, ਚਾਹੇ ਗੀਤ ਹੋਰ ਪ੍ਰਸੰਗ 'ਚ ਆ, ਅਰਥ ਇਹਦੇ ਵੀ ਇੱਥੇ ਬਣਦੇ ਆ। ਕੇਪੀ ਜੀ, ਦੇਖੋ ਮੈਂ ਬੜੇ ਬੁੱਧੀਜੀਵੀ ਦੇਖੇ ਨੇ, ਬੜੇ ਵਿਚਾਰਕ ਦੇਖੇ ਨੇ, ਜਿਹੜੇ ਬੜੇ ਭਾਸ਼ਣ ਦਿੰਦੇ ਨੇ। ਗੱਲ ਜੀ ਦੇਖਣ ਨੂੰ ਹੋਰ ਹੁੰਦੀ ਆ, ਪਿੱਛੇ ਹੋਰ ਹੁੰਦੀ ਆ, ਸਾਨੂੰ ਐਂ ਸੋਚਣਾ ਚਾਹੀਦਾ। ਪਹਿਲੀ ਗੱਲ ਆ, ਹੁਣ ਤੱਕ ਸਰਕਾਰ ਨੇ ਅਸਲ ਮੁੱਦੇ ਤੇ ਗੱਲੇ ਨਹੀਂ ਕੀਤੀ। ਹੁਣ ਤੱਕ ਜਿਹੜੀਆਂ ਗੱਲਾਂ ਹੋਈਆਂ ਨੇ, ਤੁਹਾਡੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ, ਜਿਹੜੀਆਂ ਗੱਲਾਂ ਹੋਈਆਂ ਨੇ ਉਹਦੇ ਦੋ ਨੁਕਤੇ ਸੀ। ਪੀੜਤ ਨੂੰ ਦੋਸ਼ੀ ਗਰਦਾਨੋ, ਬਲੇਮ ਦਾ ਵਿਕਟਮ, ਮੈਂ ਇਹਦੀ ਵਿਆਖਿਆ ਨਹੀਂ ਦੇਣਾ ਚਾਹੁੰਦਾ, ਆਪਾਂ ਬਹੁਤ ਵਾਰ ਗੱਲ ਕੀਤੀ ਹੈ। ਠੀਕ ਹੈ। ਦੂਜਾ, ਟੂ ਕ੍ਰੀਏਟ ਦਾ ਮੋਰ ਐਂਡ ਮੋਰ ਕਨਫਿਊਜ਼ਨ, ਵੱਧ ਤੋਂ ਵੱਧ ਘਚੋਲਾ ਪਾਓ। ਕਿਸਾਨਾਂ ਨੇ ਉਹ ਸਾਰੀਆਂ ਫੇਲ ਕਰਕੇ ਨੁਕਤੇ ਤੇ ਗੱਲ ਲਿਆਂਦੀ, ਜਿਹਨੂੰ ਮੈਂ ਹਮੇਸ਼ਾ ਕਹਿੰਦਾ ਹਰ ਇੱਕ ਮੀਟਿੰਗ ਆ ਜਿਹੜੀ ਸਫਲਤਾ ਵਾਲੀ ਰਹੀ। ਦੂਜੀ ਗੱਲ, ਸਰਕਾਰ ਨੇ ਜਿਹੜੀ ਤਜਵੀਜ਼ ਪੇਸ਼ ਕੀਤੀ, ਇਹ ਤਜਵੀਜ਼ ਵੀ ਸਰਕਾਰ ਦੀ ਪੁਰਾਣੀ ਨੀਤੀ ਦਾ ਵੱਡਾ ਹੀ ਹਮਲਾ ਸੀ, ਤਾਂ ਕਿ ਕਿਸਾਨ ਅੰਦੋਲਨ ਉਹਨਾਂ ਦੇ ਹਮੇਤੀਆਂ ਚ ਤ੍ਰੇੜਾਂ ਪਾਈਆਂ ਜਾਣ, ਫੁੱਟ ਪਾਈ ਜਾਵੇ ਵੀ ਦੇਖੋ ਸਰਕਾਰ ਤਾਂ ਮੰਨੇ ਗਈ, ਜਦੋਂ ਲਾਗੂ ਹੀ ਨਹੀਂ ਹੋਣਾ ਤੁਸੀਂ ਆਹ ਕਰੋ। ਪਰ ਮੈਂ ਅੱਜ ਕਿਸਾਨ
ਇਹ ਸਸਪੈਂਸ਼ਨ ਤਾਂ ਉਹੀ ਦੀ ਆ। ਸੋ ਇਹ ਜਿਹੜੀ ਚਾਲ ਸੀ ਇਹ ਕੇਂਦਰ ਦੀ ਬੜੀ ਖਤਰਨਾਕ ਚਾਲ ਸੀ, ਲਾਸਟ ਹਥਿਆਰ ਸੀ ਉਹਨਾਂ ਦਾ ਏਜੰਡੇ ਨੂੰ ਡੀਰੇਲ ਕਰਨ ਲਈ। ਉਹ ਕਿਸਾਨ ਜਥੇਬੰਦੀਆਂ ਨੇ ਫੇਲ ਕਰਤਾ ਬੁਰੀ ਤਰ੍ਹਾਂ, ਕਿਉਂਕਿ ਕੇਂਦਰ ਸਰਕਾਰ ਵਾਰ ਵਾਰ ਕਿਉਂ ਕਹਿੰਦੀ ਆ ਛੋਟੀ ਕਮੇਟੀ ਬਣਾਓ, ਇਹ ਬੁੱਕਲ ਚ ਰੋੜੀ ਭੰਨਣਾ ਚਾਹੁੰਦੀ ਆ। ਕਿਸਾਨ ਕਹਿੰਦੇ ਨੇ ਅਸੀਂ 40 ਬੈਠੇ ਹਾਂ, ਗੱਲ ਤਾਂ ਚਾਰੇ ਕਰਦੇ ਨੇ ਨਾ, ਸਾਰਿਆਂ ਦੇ ਸਾਹਮਣੇ ਹੁੰਦੀਆਂ ਨਾ। ਤਜਵੀਜ਼ ਸਰਕਾਰ ਦੀ ਲੋਕਾਂ 'ਚ ਸਿੱਟਤੀ, ਸਾਰਾ ਮੀਡੀਆ ਕੂਕ ਰਿਹਾ, ਸਾਰਾ ਮੀਡੀਆ ਬੋਲ ਰਿਹਾ ਮਤਭੇਦ ਪੈਦਾ ਹੋ ਗਏ ਜੀ, ਕਈ ਐਂ ਸੋਚਦੇ ਨੇ ਐਂ ਸੋਚਦੇ ਨੇ। ਉਹਨਾਂ ਨੇ ਵਿਚਾਰ ਕਰਕੇ ਆਪਣਾ ਫੈਸਲਾ ਮੀਡੀਆ 'ਚ ਦੱਸਤਾ, ਇਹ 'ਚ ਗਲਤ ਕੀ ਆ ਜੀ? ਇਹ ਕਿਹੜੇ ਕਿਹੜੇ ਵਿਹਾਰ ਦੀ ਉਲੰਘਣਾ ਮੈਨੂੰ ਇਹ ਦੱਸੋ। ਸੋ ਇਸ ਕਰਕੇ ਅਸਲ ਗੱਲ ਨੁਕਤੇ 'ਤੇ ਹੁਣ ਜਦੋਂ ਆਈ ਆ ਨਾ, ਸਰਕਾਰ ਨੇ ਡੈਡ ਲਾਕ ਖੜਤਾ, ਦੋ ਰਾਹ ਨੇ ਤੁਹਾਡੇ ਸਾਹਮਣੇ। ਪਹਿਲੀ, ਇਸੇ ਵਿਚਾਰ ਦੀ ਲੜਾਈ ਨੂੰ ਉਹ ਅੱਗੇ ਵਧਾਉਣਗੇ, ਦੂਜਾ ਇਸ ਅੰਦੋਲਨ ਨੂੰ ਖੰਡਾਉਣ ਲਈ ਫੁੱਟ ਪਾਉਣ ਲਈ ਚਾਲਾਂ ਚੱਲਣਗੇ ਤੇ ਜਬਰ ਦੀ ਤਿਆਰੀ ਕਰਨਗੇ। ਠੀਕ ਠੀਕ, ਇਹ ਬਹੁਤ ਇੰਪੋਰਟੈਂਟ ਪੁਆਇੰਟ ਤੁਸੀਂ ਚੱਕ ਰਹੇ, ਜਬਰ ਦੀ ਤਿਆਰੀ ਕਰੋਗੇ, ਜਬਰ ਦੀ ਤਿਆਰੀ ਕੀਤੀ ਜਾਊਗੀ। ਇਹ ਬੜਾ ਤੁਹਾਡਾ ਸਵਾਲ ਹੈ ਜਿਹੜਾ ਉਹ ਆਪਣੇ ਆਪ ਵਿੱਚ ਸ਼ੱਕ ਪੈਦਾ ਕਰਨ ਵਾਲਾ ਵੀ ਆ, ਅਤੇ ਕਿਸਾਨ ਜਥੇਬੰਦੀਆਂ ਜਿਹੜੀ ਵਾਰ ਵਾਰ ਕਹਿ ਰਹੀਆਂ ਕਿ ਜੇ ਕੋਈ ਵਾਇਲੈਂਸ ਹੁੰਦੀ ਆ 26 ਜਨਵਰੀ ਤਾਂ ਉਸ ਲਈ ਸਰਕਾਰ ਜ਼ਿੰਮੇਵਾਰੀ ਹੋਗੀ। ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਇੱਕ ਸਵਾਲ ਹੋਰ ਬੜਾ ਮਹੱਤਵਪੂਰਨ ਆ ਜਿਹੜਾ ਸ਼ਾਇਦ ਅਸੀਂ ਛੱਡ ਰਹੇ ਹਾਂ, ਉਹ ਸਵਾਲ ਇਹ ਹੈਗਾ ਕਿ ਜੇ 26 ਜਨਵਰੀ ਮਹੱਤਵਪੂਰਨ ਹੈ ਤਾਂ 29 ਜਨਵਰੀ ਮਹੱਤਵਪੂਰਨ ਹੈ। 29 ਜਨਵਰੀ ਨੂੰ ਕੀ ਹੈ? ਇਸ ਲਈ ਸਰਕਾਰ ਸੋਚੀ ਪਈ ਹੋਈ ਹੈ, ਇਸ ਲਈ ਕਿਸਾਨ ਜਥੇਬੰਦੀਆਂ ਆਪਦੀ ਮੰਗ ਮਨਵਾਉਣ 'ਤੇ ਅੜੀਆਂ ਹੋਈਆਂ, ਵਿਰੋਧੀ ਧਿਰਾਂ ਉਹ ਤਿਆਰ ਹੋ ਗਈਆਂ। ਬ੍ਰੇਕ ਤੋਂ ਵਾਪਸ ਆ ਕੇ ਤੁਹਾਨੂੰ ਦੱਸੂੰਗਾ 29 ਜਨਵਰੀ ਦਾ ਮਤਲਬ ਹੈ ਕੀ ਹੈ। ਖੇਤੀ ਕਾਨੂੰਨਾਂ 'ਤੇ ਕੇਂਦਰ ਸਰਕਾਰ ਅਤੇ ਕਿਸਾਨ ਜਥੇਬੰਦੀਆਂ ਵਿਚਾਲੇ ਡੈਡਲੋਕ ਦਾ ਜ਼ਿੰਮੇਵਾਰ ਕੌਣ ਹੈ? ਪ੍ਰਸਮਜੀਤ ਸਿੰਘ ਸਰ, 26 ਜਨਵਰੀ 'ਤੇ ਸਾਰੇ ਫੋਕਸ ਕਰਦੇ ਆ, 29 ਜਨਵਰੀ ਨੂੰ ਕੀ ਹੈ ਸਰ, ਯਾਦ ਹੈ ਪ੍ਰਸਮਜੀਤ ਸਿੰਘ? ਬਿਲਕੁਲ, ਸੈਸ਼ਨ ਸ਼ੁਰੂ ਹੋਣਾ ਪਾਰਲੀਮੈਂਟ ਦਾ ਤੇ ਉਦਣ ਅੰਦਰ ਕਾਫੀ ਖਿੱਚੋਤਾਣ ਹੋਊਗੀ, ਕਾਫੀ ਪਰਸਣਾ ਹੋਊਗੀ, ਪਰ ਮੇਰਾ ਖਿਆਲ ਹੈ ਕਿ ਉਹ ਤੇ ਆਪਣਾ ਇੱਕ ਰੈਗੂਲਰ ਸੀਨ ਹੀ ਬਣ ਗਿਆ। ਮਨਮੋਹਨ ਸਿੰਘ ਦੀ ਸਰਕਾਰ ਤੋਂ ਦੇਖ ਲਓ, ਪੰਜਾਬ 'ਚ ਵੀ ਅਸੈਂਬਲੀਆਂ 'ਚ ਦੇਖ ਲਓ, ਪਾਰਲੀਮੈਂਟ 'ਚ ਦੇਖ ਲਓ, ਉਹ ਇੰਝ ਲੱਗਦਾ ਕਿ ਜਿਹੜੀ ਰਾਜਨੀਤਿਕ ਪਾਰਟੀਆਂ ਦੀ ਇੱਕ ਜਮਾਤ ਹੈਗੀ, ਰਾਜਨੀਤਿਕ ਪਾਰਟੀਆਂ ਦੀ, ਉਹ ਆਪਸ ਵਿੱਚ ਮੈਚ ਖੇਡਦੀਆਂ ਆ ਤੇ ਉਹਦੇ ਵਿੱਚੋਂ ਕੁਝ ਬਹੁਤਾ ਜੇ ਹੁੰਦਾ ਤੇ ਪਾਸ ਹੀ ਨਾ ਹੁੰਦਾ। ਨਹੀਂ, ਪ੍ਰਸਮਜੀਤ ਸਿੰਘ ਇਹ ਸਵਾਲ ਇਸ ਸੰਦਰਭ ਵਿੱਚ ਸੀਗਾ ਕਿ ਇਸ ਤੋਂ ਪਹਿਲਾਂ ਜੇ ਤੁਸੀਂ ਇਜਲਾਸ ਸੱਦਣਾ ਤਾਂ ਤੁਸੀਂ ਕੋਰੋਨਾ ਕਾਲ ਦਾ ਕਹਿਤਾ ਵੀ ਇਹ ਕੋਰੋਨਾ ਕਾਲ ਕਰਕੇ ਇਜਲਾਸ ਨਹੀਂ ਸੱਦ ਰਹੇ। ਹੁਣ ਮੌਕਾ ਉਹ ਫਿਰ ਆ ਗਿਆ ਜਦੋਂ ਇੱਕ ਪਹਿਲਾ ਬਿਆਨ ਮਿਸਟਰ ਰਕੇਸ਼ ਟਕੈਤ ਨੇ ਦਿੱਤਾ ਸੀਗਾ ਇੱਕ ਮਹੀਨਾ ਪਹਿਲਾਂ ਸ਼ਾਇਦ ਕਿ 26 ਜਨਵਰੀ ਤੱਕ ਇਹ ਮਸਲਾ ਨਹੀਂ ਸੁਲਝੂਗਾ। ਉਦੋਂ ਸਾਰਿਆਂ ਨੇ ਉਸ ਗੱਲ ਨੂੰ ਬੜਾ ਹਲਕੇ 'ਚ ਲਿਆ ਸੀਗਾ, ਅੱਜ ਉਹ ਮੌਕਾ ਆ ਗਿਆ ਸਰ। 29 ਜਨਵਰੀ ਸਰਕਾਰ ਨੇ ਵੀ ਨਹੀਂ ਸੋਚਿਆ ਸੀ ਉਹ ਤੀਕਰ ਜਾਊਗਾ ਮਾਮਲਾ, 26 ਜਨਵਰੀ ਤੱਕ ਅਗਲੀ ਬੈਠਕ ਹੋਣ ਦੀ ਉਮੀਦ ਬੜੀ ਘੱਟ ਹੈ ਪ੍ਰਸਮਜੀਤ ਸਿੰਘ, ਜੇ ਹੁੰਦੀ ਵੀ ਹੈ ਸਰ 29 ਜਨਵਰੀ ਫੋਕਸ 'ਤੇ ਆ ਜਾਊਗੀ ਪ੍ਰਸਮਜੀਤ ਸਿੰਘ? ਮੈਨੂੰ ਐਂ ਲੱਗਦਾ, ਦੇਖੋ ਪਹਿਲੀ ਗੱਲ ਤੇ ਆਪਾਂ ਨੂੰ ਬਿਲਕੁਲ ਇੰਝ ਨਹੀਂ ਸਮਝਣਾ ਚਾਹੀਦਾ ਕਿ ਕੁਛ ਹਜੇ ਤੱਕ ਨਹੀਂ ਹੋਇਆ। ਮੈਂ ਇੱਕ ਲਾਈਨ ਜ਼ਰੂਰ ਇੱਥੇ ਇਹਦੇ ਬਾਰੇ ਕਹਿਣਾ ਚਾਹੂੰਗਾ। ਪਹਿਲਾਂ ਕਹਿੰਦੇ ਸੀ ਕਾਨੂੰਨ ਠੀਕ ਹੈ, ਫਿਰ ਕਹਿੰਦੇ ਜੋ ਮਰਜ਼ੀ ਬਦਲ ਦਿਓ, ਜਿਲਦਾਂ ਰਹਿਣ ਦਿਓ, ਫਿਰ ਕਹਿੰਦੇ ਕਿ ਅਸੀਂ ਸਸਪੈਂਡ ਕਰ ਦਿੰਦੇ ਹਾਂ। ਸਰਕਾਰ ਲਗਾਤਾਰ ਹਰ ਮੀਟਿੰਗ 'ਚ ਥੋੜ੍ਹਾ ਥੋੜ੍ਹਾ ਥੱਲੇ ਉੱਤਰ ਰਹੀ ਹੈ। ਜਿਹੜਾ ਹੁਣ ਇਹ ਡੈਡਲੋਕ ਹੋਇਆ, ਇੱਕ ਤਾਂ ਪਹਿਲੀ ਵਾਲੀ ਮੀਟਿੰਗ ਦੇ ਬਰਾਬਰ ਦਾ ਨਹੀਂ ਆ, ਬੜੀ ਥੱਲੇ ਉੱਤਰ ਕੇ ਉਹਨਾਂ ਨੇ ਬੇਇੱਜ਼ਤ ਮਹਿਸੂਸ ਕੀਤਾ ਤੇ ਦੁਖੀ ਹੋ ਕੇ ਮਨਿਸਟਰ ਸਾਹਿਬਾਂ ਨੂੰ ਵਾਪਸ ਗਏ ਆ। ਜਿਹੜਾ ਤੁਸੀਂ ਕਹਿੰਦੇ ਹੁਣ ਅੱਗੇ ਵਾਲੀ ਗੱਲ, ਜਿਹੜੀ ਬਿਲਕੁਲ 26 ਤਰੀਕ ਨੂੰ ਇੱਕ ਵੱਡਾ ਬਹੁਤ ਹੀ ਜ਼ਬਰਦਸਤ ਸ਼ਕਤੀ ਪ੍ਰਦਰਸ਼ਨ ਹੋਣਾ ਹੋ ਸਕਦਾ। ਮੈਨੂੰ ਐਂ ਲੱਗਦਾ ਕਿ ਜੇ ਕੋਈ ਵੱਡੀ ਗੱਲ ਕਹਿਣੀ ਪਈ, ਜੇ ਕਾਨੂੰਨ ਵਾਪਸੀ ਲੈ ਪਏ, ਇਹੋ ਜਿਹੀ ਗੱਲ ਕਰਨੀ ਪਈ, ਤਾਂ ਹੋ ਸਕਦਾ ਮੋਦੀ ਕਿਸੇ ਵੇਲੇ ਸ਼ਾਇਦ ਆਪ ਇਸ ਨੂੰ ਕਿਸੇ ਆਨੇ ਬਹਾਨੇ, ਜਿਵੇਂ ਨੋਟਬੰਦੀ ਦਾ ਕੀਤਾ ਸੀਗਾ ਜਾਂ ਹੋਰ ਕੀਤਾ ਸੀ, ਆਪ ਆ ਕੇ ਟੀਵੀ ਤੇ ਕੁਛ ਕਹੇ, ਉਹ ਇਹਨਾਂ ਨੂੰ ਮਿਸਟਰਾਂ ਨੂੰ ਇਹੋ ਜਿਹੀ ਏਡੀ ਵੱਡੀ ਗੱਲ ਦਾ ਕ੍ਰੈਡਿਟ ਨਹੀਂ ਲੈਣ ਦਊਗਾ, ਉਹ ਖੁਦ ਲੈਣਾ ਚਾਹੂਗਾ, ਕਿਉਂਕਿ ਉਹ ਸਾਰੇ ਦਾ ਸਾਰਾ ਉਹਨਾਂ ਦਾ ਦਾਰੋ ਮਦਾਰ ਹੀ ਇੱਕ ਆਈਕਨ ਬਿਲਡਿੰਗ ਦੇ ਉੱਤੇ ਖੜਾ ਹੋਇਆ ਤੇ ਉਹ ਚਾਹੂਗਾ ਬਥੇਰੀ ਆਪਣੀਆਂ ਗੱਲਾਂ ਵਧੀਆ ਜਾਣਦੇ। ਜੋ ਤੁਸੀਂ ਮਿਸਟਰ ਮੋਦੀ ਦਾ ਜ਼ਿਕਰ ਕਰਦੇ ਹੋ, ਪ੍ਰਧਾਨ ਮੰਤਰੀ ਸਾਹਿਬ ਦਾ ਜ਼ਿਕਰ ਕਰਦੇ ਹੋ, ਉਦੋਂ ਪ੍ਰਧਾਨ ਮੰਤਰੀ ਸਾਹਿਬ ਦਾ ਜ਼ਿਕਰ ਹੁੰਦਿਆਂ ਇਹ ਸਵਾਲ ਖੜਾ ਹੁੰਦਾ ਕਿ ਉਹ ਈਵੈਂਟ ਮੈਨੇਜਮੈਂਟ ਹੈ ਜਿਹੜੀ ਬੜੀ ਤਕੜੀ ਹੁੰਦੀ ਹੈ ਉਹਨਾਂ ਦੀ। ਈਵੈਂਟ ਮੈਨੇਜਮੈਂਟ ਦੇ ਵਿਚਾਲੇ ਗਣਰਾਜ ਦਿਹਾੜਾ ਬਹੁਤ ਮਹੱਤਵਪੂਰਨ ਤਰੀਕ ਹੈ ਸਰ, ਉਸ ਦਿਨ ਮਿਸਟਰ ਮੋਦੀ ਇਹ ਗੱਲ ਕਹਿ ਸਕਦੇ ਆ ਕਿ ਖੇਤੀ ਨੂੰ ਰੱਦ ਕਰ ਰਿਹਾ ਮੈਂ, ਕਹਿ ਸਕਦੇ ਆ? ਨਹੀਂ, ਮੇਰਾ ਤੇ ਦੇਖੋ ਜੇ ਸਿਆਣਪ ਕਾਰਨ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜਿਹੜੀ ਮੇਰਾ ਐਸਟੀਮੇਸ਼ਨ ਹੈ, ਪੋਲੀਟੀਕਲ ਵੇਵਸ ਜਾਂ ਪੋਲੀਟੀਕਲ ਮੂਵਮੈਂਟ ਜਿਵੇਂ ਵੱਧ ਰਹੀ ਹੈ, ਟੈਂਪਰੇਚਰ ਜਿਵੇਂ ਵੱਧ ਰਿਹਾ, ਔਰ ਉਹ ਬਹੁਤ ਜ਼ਬਰਦਸਤ ਹੋਊ, 26 ਤੋਂ ਬਾਅਦ ਇੱਕ ਕੁਆਲੀਟੇਟਿਵ ਡਿਫਰੈਂਸ ਹੋਊਗਾ, ਔਰ ਜੇ ਉਦਣ ਉਹ ਕਰ ਦੇਣ ਤੇ ਬਹੁਤ ਅਕਲਮੰਦੀ ਹੋਊਗੀ, ਬੀਜੇਪੀ ਦੀ ਜਿਹੜੀ ਹੋਰ ਗੱਤ ਹੋਣੀ ਆ ਉਹ ਬਚੀ ਰਹੂਗੀ, ਵਾਹ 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 ਇੱਕ ਗਿਫਟ ਵਾਲੀ ਗੱਲ ਹੋ ਜੂਗੀ। ਜੇ ਉਹ ਨਹੀਂ ਕਰਦੇ, 26 ਦਾ ਜਦੋਂ ਪੈਰਲਲ ਵੱਡਾ ਪ੍ਰਦਰਸ਼ਨ ਹੋ ਗਿਆ ਨਾ ਕੇ ਪੀ ਸਿੰਘ,
ਉਦੋਂ ਬਾਅਦ ਇਹ ਤਿੰਨ ਕਾਨੂੰਨਾਂ ਤੋਂ ਮੰਗ ਵੱਧ ਕੇ ਇਹ ਮੋਦੀ ਨੂੰ ਹਟਾਉਣ ਦੀ, ਸਰਕਾਰ ਨੂੰ ਥੱਲੇ ਸੁੱਟਣ ਦੀ ਮੰਗ ਅੱਗੇ ਆਉਣੀ ਹੈ। ਇਹ ਤੁਸੀਂ ਦੇਖਦੇ ਰਹੋ, ਇੱਥੇ ਤੱਕ ਗੱਲ ਮਿਟਣੀ ਨਹੀਂ ਹੈਗੀ, ਕਿਉਂਕਿ ਲੋਕ ਹੋਰ ਨਾ ਸਾਰੇ ਪ੍ਰਸਮਜੀਤ ਸਿੰਘ ਤੁਸੀਂ ਮੋਦੀ ਸਾਹਿਬ ਦੇ ਵਿਰੋਧੀਆਂ ਦਾ ਜ਼ਿਕਰ ਕਰ ਰਹੇ ਹੋ, ਜਿਹੜੀ ਲਾਈਨ ਤੁਸੀਂ ਟੋ ਕਰਦੇ ਪਏ ਹੋ ਕਿ ਸਰਕਾਰ ਨੂੰ ਡੇਗਣਾ, ਉੱਤੇ ਕਹਿੰਦੇ ਸਰਕਾਰ ਦੀ ਛਵੀ ਖਰਾਬ ਕਰਨ ਦੇ ਲਈ ਲੱਗੇ ਹੋਏ ਆ, ਇਹ ਸਰਕਾਰ ਦੀ ਇਮੇਜ ਖਰਾਬ ਕਰਨ ਦੇ ਵਿੱਚ ਲੱਗੇ ਹੋਏ ਆ, ਮੋਦੀ ਦੇ ਵਿਰੋਧੀ ਆ ਇਹ। ਸਰ ਉਹ ਤਾਂ ਪਹਿਲੀ ਇਹ ਗੱਲ ਕਹਿ ਰਹੇ ਆ, ਤੁਸੀਂ ਕਹਿ ਰਹੇ ਹੋ ਕਿ ਜੇ ਇਸ ਤੋਂ ਬਾਅਦ ਇਹ ਮੁਹਿੰਮ ਸ਼ੁਰੂ ਹੋ ਜਾਣੀ ਹੈ, ਇਹਦਾ ਮਤਲਬ ਤੁਸੀਂ ਉਹਨਾਂ ਪੋਲੀਟੀਕਲ ਪਾਰਟੀਆਂ ਦੀ ਲਾਈਨ ਡਰਾਅ ਕਰਦੇ ਪਏ ਹੋ, ਉਸ ਲਾਈਨ ਤੇ ਚੱਲਦੇ ਪਏ ਹੋ। ਪ੍ਰਸਮਜੀਤ ਸਿੰਘ ਦੇਖੋ, ਹੁਣ ਜਿਹੜੀਆਂ ਭਾਵੇਂ ਚੱਲੇ ਤੇ ਆਪਾਂ ਕਿਸਾਨ ਮੁੱਦਿਆਂ ਤੇ ਹੀ ਆ, ਔਰ ਕਿਸਾਨ ਹੀ ਇਹ ਸਾਰੀ ਮੂਵਮੈਂਟ ਨੂੰ ਲੀਡ ਕਰ ਰਹੇ ਆ, ਪਰ ਜਦੋਂ ਕੋਈ ਮਹਾਨ ਜਾਂ ਮੂਵਮੈਂਟ ਜਾਂ ਕਿਸੇ ਕਿਸਮ ਦਾ ਵਿਸ਼ਾਲ ਪੱਧਰ ਤੇ ਇਹੋ ਜਿਹਾ ਜਵਾਰ ਭਾਟਾ ਆਉਂਦਾ, ਉਹਦੀ ਇੱਕ ਆਪਣੀ ਸ਼ਕਤੀ ਤੇ ਆਪਣਾ ਇੱਕ ਲੌਜਿਕ ਹੁੰਦਾ। ਜੇ ਹੁਣ ਕਿਸਾਨਾਂ ਨੂੰ ਤੰਗ ਕਰੀ ਜਾਣਗੇ, ਪੂਰੇ ਦੇਸ਼ ਦੇ ਵਿੱਚ ਇਸ਼ਾਰਾ ਆਊਗਾ, ਦੇਸ਼ ਦੇ ਵਿੱਚ ਇਸ਼ਾਰਾ ਜੇ ਆ ਗਿਆ। ਅੱਜ ਵੀ ਜੇ ਕਿਤੇ ਤੁਸੀਂ ਰੈਫਰੈਂਡਮ ਕਰਾ ਲੈਣ, ਇਹਨਾਂ ਨੂੰ 5% ਵੋਟਾਂ ਨਾ, ਇਹਨਾਂ ਨੂੰ ਪੈਣ ਇਸ ਗੱਲ ਦੇ ਉੱਤੇ, ਤੇ ਇਹ ਉਹ ਜਿਹੜਾ ਲੋਕਾਂ ਵੱਲੋਂ ਇਸ਼ਾਰਾ ਆਉਣਾ ਤੇ ਇਹਨਾਂ ਨੂੰ ਰਾਜ ਕਰਨਾ ਹੀ ਮੁਸ਼ਕਲ ਹੋ ਜਾਣਾ। ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ, ਕੋਈ ਇਹ ਨਹੀਂ ਕਿ ਲੋਕ ਇਹ ਮੰਗ ਕਰਨ ਲੱਗ ਜਾਣਗੇ ਕਿ ਮੋਦੀ ਥੱਲੇ ਉੱਤਰ ਜਾਓ, ਮੋਦੀ ਹਟਾਓ, ਇਹ ਨਹੀਂ ਹੁੰਦਾ। ਇਹ ਹੁੰਦਾ ਕਿ ਜਦੋਂ ਲੋਕੀ ਬਗਾਵਤ ਕਰ ਜਾਂਦੇ ਵੱਡੇ ਲਾਰਜ ਸਕੇਲ ਦੇ ਉੱਤੇ, ਉਹਦੇ ਵਿੱਚ ਰੀਜਨਲ ਪਾਰਟੀਆਂ ਵੀ ਹੋ ਸਕਦਾ ਸ਼ਾਮਿਲ ਹੋ ਜਾਣ, ਤਾਂ ਫਿਰ ਇਹਨਾਂ ਨੂੰ ਆਪਣਾ ਰਾਜ ਕਰਨਾ ਇਸ ਦੇਸ਼ ਦੇ ਵਿੱਚ 4 ਸਾਲ ਜਿਹੜੇ 3 ਸਾਲ ਹੋਰ ਕੱਟਣੇ, ਉਹ ਮੁਸ਼ਕਲ ਹੋ ਜਾਣਗੇ। ਠੀਕ ਹੈ ਮਾਲੀ ਸਾਹਿਬ, ਇੱਕ ਪ੍ਰਪੋਜ਼ਲ ਵਾਲੀ ਗੱਲ ਬੜੀ ਵੱਡੇ ਪੱਧਰ ਤੇ ਚੁੱਕੀ ਜਾ ਰਹੀ ਹੈ ਮਾਲੀ ਸਾਹਿਬ, ਇੱਥੋਂ ਤੱਕ ਕਿ ਵੱਡੇ ਵੱਡੇ ਸਲਾਹਕਾਰਾਂ ਨੇ ਸਰ ਕਿਸਾਨ ਜਥੇਬੰਦੀਆਂ ਤੱਕ ਵੀ ਸਲਾਹਾਂ ਪਹੁੰਚਾਈਆਂ ਵੀ ਭਾਈ ਤੁਸੀਂ 3 ਸਾਲ ਤੱਕ ਦੇ ਲਈ ਹੋਲਡ ਮੰਨ ਲਓ ਅਤੇ 3.5 ਸਾਲ ਦਾ ਉਹਨਾਂ ਨੂੰ ਕਹਿ ਦਿਓ ਹੋਲਡ ਕਰ ਲਓ, ਨਵੀਂ ਸਰਕਾਰ ਆਊਗੀ ਫਿਰ ਦੇਖ ਲਾਂਗੇ। ਇਹੋ ਜਿਹੀਆਂ ਸਲਾਹਾਂ ਸਰ ਉੱਥੇ ਬਹੁਤ ਪਹੁੰਚਾਈਆਂ, ਮੈਂ ਬਹੁਤ ਇਹੋ ਜਿਹੇ ਲੀਡਰਾਂ ਨੂੰ ਜਾਣਦਾ ਸਰ ਜਿਹੜੇ ਕਹਿੰਦੇ ਸੀ ਸਾਡੀ ਸਲਾਹ ਕਿਸਾਨ ਜਥੇਬੰਦੀਆਂ ਮੰਨ ਲੈਣਗੀਆਂ, ਉਹੋ ਜਿਹੇ ਸਰ ਸਾਡੇ ਭਾਈਚਾਰੇ ਵਾਲੇ ਲੋਕ ਵੀ ਸੀਗੇ, ਉਹ ਕਹਿੰਦੇ ਇਹ ਤਜਵੀਜ਼ ਰੱਖ ਦੇਣ ਅਤੇ ਕਿਸਾਨ ਜਥੇਬੰਦੀਆਂ ਦੀ ਬੱਲੇ ਬੱਲੇ ਹੋ ਜਾਣੀ ਸਰ ਸਾਰੇ ਕਿਤੇ, ਜਿੱਥੇ ਜਾਣਗੇ ਹਾਰ ਪੈ ਜਾਣਗੇ ਮਾਲੀ ਸਾਹਿਬ। ਮਾਲੀ ਸਾਹਿਬ, ਇਹ ਤਜਵੀਜ਼ ਹੈ ਜਿਹੜੀ ਨਾ ਕਿਸਾਨਾਂ ਨੇ ਅੱਗੇ ਰੱਖੀ ਅਤੇ ਨਾ ਕਿਸਾਨਾਂ ਨੇ ਸਰਕਾਰ ਦੀ ਤਜਵੀਜ਼ ਮੰਨੀ, ਸਰ ਇਹਦਾ ਮਤਲਬ ਕੀ ਹੈ ਮਾਲੀ ਸਾਹਿਬ? ਇਹਦਾ ਮਤਲਬ ਇਹ ਆ, ਜਿਹੜੇ ਕਿਸਾਨ ਨੇ ਨਾ ਜੀ, ਜਿਹੜੇ ਕਹਿੰਦੇ ਆ ਨਾ ਵੀ ਉਹ ਪੜ੍ਹੇ ਲਿਖੇ ਨੀ ਜੀ, ਫਲਾਨੇ ਪੜ੍ਹੇ ਲਿਖੇ ਨੇ, ਕਿਸਾਨਾਂ ਨੂੰ ਜਿਹਨੂੰ ਇਹ ਕਹਿੰਦੇ ਆ, ਉਹਨਾਂ ਨੂੰ ਜ਼ਿੰਦਗੀ ਦੀ ਕਿਤਾਬ ਪੜ੍ਹਨੀ ਆਉਂਦੀ ਆ। ਜਿਹੜਾ ਲੋਕ ਜ਼ਿੰਦਗੀ ਦੀ ਕਿਤਾਬ ਪੜ੍ਹ ਨਹੀਂ ਸਿੱਖ ਲਏ ਨਾ ਜੀ, ਉਹਦੇ ਸਾਹਮਣੇ PhD ਤੇ ਫਿਲਾਸਫਰ ਤੇ ਵਿਦਵਾਨ ਤੇ ਪੱਤਰਕਾਰ ਤੇ ਸਾਰੇ ਪਿੱਛੇ ਪੈ ਜਾਂਦੇ ਨੇ। ਕਿਸਾਨਾਂ ਨੇ ਜ਼ਿੰਦਗੀ ਦੀ ਕਿਤਾਬ ਪੜ੍ਹੀ ਆ, ਉਹ ਜ਼ਿੰਦਗੀ ਦੀ ਕਿਤਾਬ ਦੇ ਵਿੱਚੋਂ ਬੋਲ ਰਹੇ ਨੇ। ਇਸ ਕਰਕੇ ਉਹਨਾਂ ਨੇ ਇਸ ਪ੍ਰਪੋਜ਼ਲ ਨੂੰ, ਇਸ ਤਜਵੀਜ਼ ਨੂੰ ਰੱਦ ਕੀਤਾ, ਤੇ ਰੱਦ ਵੀ ਇਹਨੇ ਸ਼ਾਨਦਾਰ ਢੰਗ ਨਾਲ ਕੀਤਾ। ਸਾਰੀਆਂ ਜਥੇਬੰਦੀਆਂ ਨੂੰ ਭਰੋਸੇ ਦੇ ਵਿੱਚ ਲੈ ਕੇ ਸਾਰੇ ਇੱਕ ਰੁੱਖ ਬੋਲ ਰਹੇ ਨੇ। ਮੀਡੀਆ ਜੋ ਮਰਜ਼ੀ ਬੋਲੇ, ਅਖਬਾਰਾਂ ਜੋ ਮਰਜ਼ੀ ਬੋਲਣ, ਅੱਜ ਇੱਕ ਵਿਦਵਾਨ ਸੀ, ਉਹਦੇ ਸੱਜਣ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਤਾਂ ਵੰਡੇ ਕੇ ਅਖਬਾਰਾਂ ਬੋਲਦੀਆਂ। ਅੱਛਾ, ਮੈਂ ਹਜੇ ਅਖਬਾਰਾਂ ਤਾਂ ਪਹਿਲਾਂ ਵੀ ਬੋਲਦੀਆਂ ਸੀ, ਉਦੋਂ ਤਾਂ ਤੁਸੀਂ ਮੰਨਿਆ ਨੀ। ਸੋ ਇਸ ਕਰਕੇ KP ਜੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਕਿਸਾਨਾਂ ਨੇ ਬਿਲਕੁਲ ਦਰੁਸਤ ਕੀਤਾ ਵੀ ਅਸੀਂ ਆਪਦੇ ਗਲ ਤੇ ਲਟਕਦੀ ਤਲਵਾਰ ਨਹੀਂ ਰੱਖਣਾ ਚਾਹੁੰਦੇ, ਤਲਵਾਰ ਪਰਾਂ ਹਟਾਓ, ਮੁੜ ਕੇ ਗੱਲ ਕਰੋ। ਦੂਜੀ ਗੱਲ, ਮੈਂ ਵੀ ਕਿਹਾ ਸੀ ਵੀ ਤੁਸੀਂ ਇਹ ਤਜਵੀਜ਼ ਰੱਖੋ, ਇਹ ਸਰਕਾਰ ਆ ਜਿਹੜੀ ਇਹ ਕਹਿੰਦੀ ਆ ਮੈਨੀਫੈਸਟੋ 'ਚ ਲਿਖਿਆ ਹੋਇਆ, ਇਹ ਗੱਲਾਂ ਸਾਰਿਆਂ ਦੇ ਮੈਨੀਫੈਸਟੋ 'ਚ ਲਿਖੀਆਂ ਹੋਈਆਂ ਨੇ। ਇਸੇ ਕਰਕੇ ਇਹਨਾਂ ਦੀ ਕਦਮਤਾਲ 'ਚ ਉਹਨਾਂ ਨੇ ਕਦਮਤਾਲ ਮਿਲਾਈ ਆ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਨਾ ਮੈਨੀਫੈਸਟੋ ਕੀ ਹੁੰਦਾ, ਉਹਦਾ ਅਮਲੀ ਅਰਥ ਕੀ ਹੁੰਦਾ। ਮੈਂ ਸਲਾਹ ਦਿੱਤੀ ਸੀ ਇੱਕ ਹੋਏ ਸਰਕਾਰ ਨੂੰ ਡੈਫਰ ਕਰੇ, ਅਗਲੀ ਸਰਕਾਰ ਇਸ ਕਾਨੂੰਨਾਂ ਬਾਰੇ ਫੈਸਲਾ ਲਊ। ਇਹਦਾ ਮਤਲਬ ਅਗਲੀ ਸਰਕਾਰ ਖੇਤੀ ਦੇ ਏਜੰਡੇ ਨੂੰ, ਕਾਨੂੰਨਾਂ ਦੇ ਏਜੰਡੇ ਨੂੰ ਬਣਾ ਕੇ ਚੋਣ ਲੜੂ, ਲੋਕਾਂ ਦਾ ਫਤਵਾ ਸਾਹਮਣੇ ਆਜੂ। ਇਸ ਤਰ੍ਹਾਂ ਦੇ ਰਾਇਆਂ ਆਉਂਦੀਆਂ ਨੇ, ਪਰ ਕਿਸਾਨਾਂ ਨੇ ਜੋ ਕੀਤਾ ਬਿਲਕੁਲ ਦਰੁਸਤ ਕੀਤਾ। ਠੀਕ ਹੈ ਮਾਲੀ ਸਾਹਿਬ, ਮੈਨੂੰ ਨਹੀਂ ਪਤਾ ਜੀ ਤੁਸੀਂ ਵੀ ਇਹ ਸਲਾਹ ਦਿੱਤੀ ਹੈ। ਚਲੋ, ਜਿਸ ਤਰੀਕੇ ਨਾਲ ਤੁਸੀਂ ਆਪਦੀ ਸਲਾਹ ਨੂੰ ਪ੍ਰਭਾਸ਼ਿਤ ਕੀਤਾ ਵੀ ਇਮਾਨਦਾਰੀ ਗੱਲ ਹੁੰਦੀ ਆ, ਆਪ ਦੱਸਣਾ। ਅਰਜੀਵ ਦਾਰਾ ਸਾਹਿਬ, ਸਰ ਕਿਸਾਨ ਜਥੇਬੰਦੀਆਂ 'ਚ ਮੰਥਨ ਹੁੰਦਾ ਕੀ ਹੈ? ਇੱਕ ਸਵਾਲ ਇਹ ਲੋਕ ਜਾਣਨਾ ਚਾਹੁੰਦੇ ਆ। ਅਰਜੀਵ ਦਾਰਾ ਸਾਹਿਬ, ਤੁਹਾਨੂੰ ਅੰਦਰਲੀ ਮੀਟਿੰਗ ਦੀ ਸਾਰੀ ਗੱਲਬਾਤ ਪਤਾ ਹੁੰਦੀ ਹੈ। ਸਰ, ਉੱਥੇ ਇਸ ਤਰੀਕੇ ਨਾਲ ਗੁੱਸਾ ਪ੍ਰਗਟਾਇਆ ਜਾਂਦਾ ਕਿ ਪੰਜਾਬ, ਹਰਿਆਣਾ, UP ਆ ਜਿਹੜੇ, ਉਹ ਅਲੱਗ ਨਜ਼ਰੀਏ ਨਾਲ ਦੇਖਣ ਸਾਰੇ ਮੁੱਦੇ ਨੂੰ, ਬਾਕੀ ਦੇਸ਼ ਜਿਹੜੇ ਆਗੂ ਉਹ ਵੱਖ ਨਜ਼ਰੀਏ ਨਾਲ ਦੇਖਣ। ਗੁਰਦਾਰਾ ਸਾਹਿਬ, ਇਹੋ ਜਿਹਾ ਕੁਛ ਉੱਥੇ ਹੁੰਦਾ ਜਾਂ ਕਲੈਕਟਿਵ ਡਿਸੀਜਨ ਇੱਕ ਲਿਆ ਜਾਂਦਾ ਜਿਹੜਾ ਸਾਹਮਣੇ ਰੱਖ ਦਿੱਤਾ ਜਾਂਦਾ? ਗੁਰਦਾਰਾ ਸਾਹਿਬ, ਇਹ ਲੋਕ ਜਾਣਨਾ ਚਾਹੁੰਦੇ, ਲੋਕਾਂ ਦਾ ਸਵਾਲ ਹੈ। ਗੁਰਦਾਰਾ ਸਾਹਿਬ, KP ਜੀ, ਮੈਂ ਇਹ ਦੱਸਦਾ, ਮੈਂ ਇਹ ਜੀ ਕਿਸੇ ਮੀਟਿੰਗ ਦਾ ਹਿੱਸਾ ਕਦੇ ਰਿਹਾ ਨੀ, ਤੇ ਮੈਂ ਉਸ ਮੀਟਿੰਗ ਦੇ ਅੰਦਰ ਕੀ ਹੁੰਦਾ ਉਹਦੇ ਬਾਰੇ ਡਿਟੇਲ 'ਚ ਇਸ ਤਰ੍ਹਾਂ ਦੱਸ ਸਕਾਂ, ਇਹ ਮੇਰੇ ਬਸ ਦੀ ਗੱਲ ਨਹੀਂ। ਤੁਸੀਂ ਨਹੀਂ ਰਹੇ, ਮੈਨੂੰ ਪਤਾ ਗੁਰਦਾਰਾ ਸਾਹਿਬ ਤੁਸੀਂ ਮੀਟਿੰਗ ਦਾ ਹਿੱਸਾ ਨਹੀਂ ਰਹੇ, ਪਰ ਮੈਨੂੰ ਪਤਾ ਕੱਲੀ ਕੱਲੀ ਜਾਣਕਾਰੀ ਤੁਹਾਡੇ ਕੋਲ ਹੁੰਦੀ ਹੈ ਗੁਰਦਾਰਾ ਸਾਹਿਬ, ਮੈਂ ਤਾਂ ਹੀ ਪੁੱਛ ਲਿਆ, ਕਿਸੇ ਹੋਰ ਨੂੰ ਨਹੀਂ ਪੁੱਛਿਆ, ਇਸ ਲਈ ਮੈਂ ਨਹੀਂ ਸਰ, ਮੈਂ ਇਸੇ ਕਰਕੇ ਦੱਸ ਰਿਹਾ। ਮੈਂ ਇਹ ਵੇਖ ਰਿਹਾ, ਇਸ ਅੰਦੋਲਨ ਦੀ ਖੂਬਸੂਰਤ ਗੱਲ ਇਹ ਵੀ ਹੈ ਕਿ ਇਹਦਾ ਕੋਈ ਇੱਕ ਲੀਡਰ ਨਹੀਂ ਗਾ, ਇਹਦੀ ਸਾਮੂਹਿਕ
ਤੇ ਇਹ ਨਹੀਂ ਹੁੰਦਾ ਕਿ ਇੱਕ ਬੰਦੇ ਨੇ ਆ ਕੇ ਇੱਕ ਪ੍ਰਸਤਾਵ ਰੱਖਤਾ ਕਿ ਆਹ ਲਿਖਿਤ ਹੈ ਜੀ ਆਪਾਂ ਪ੍ਰਸਤਾਵ ਪਾਸ ਕਰਨਾ ਹੈ ਤੇ ਬਾਕੀ ਇੱਕ ਇੱਕ ਕਰਕੇ ਸਾਰਿਆਂ ਨੂੰ ਮਨਾ ਲਿਆ। ਨਹੀਂ, ਗੱਲ ਸ਼ੁਰੂ ਹੁੰਦੀ ਹੈ, ਮੁੱਦਾ ਰੱਖਿਆ ਜਾਂਦਾ, ਮੁੱਦੇ ਤੇ ਸਾਰੇ ਆਪ ਆਪਦੀ ਰਾਏ ਰੱਖਦੇ ਨੇ, ਫਿਰ ਜਾ ਕੇ ਉਹਦੇ ਵਿੱਚ ਕਿਤੇ ਜਾ ਕੇ ਅੱਗੇ ਸਹਿਮਤੀ ਬਣਦੀ ਹੈ। ਤੇ ਸਭ ਤੋਂ ਖੂਬਸੂਰਤ ਗੱਲ ਜਿਹੜੀ ਹੈ, ਕਿੰਨੇ ਵੀ ਡਿਫਰੈਂਸ ਹੋਣ ਨਾ ਹੋਣ ਕਿਸੇ ਵੀ ਇਸ਼ੂ ਤੇ, ਅਲਟੀਮੇਟਲੀ ਉਹ ਇੱਕ ਮਤ ਹੁੰਦੇ ਨੇ। ਜਿੰਨੀ ਦੇਰ ਤੱਕ ਇੱਕ ਮਤ ਨਹੀਂ ਹੋ ਜਾਂਦੇ, ਜਿੰਨੀ ਦੇਰ ਤੱਕ ਉਹਨਾਂ ਦੀ ਬਿਲਕੁਲ ਖੁੱਲ ਕੇ ਗੱਲ ਨਹੀਂ ਹੋ ਜਾਂਦੀ, ਛੇਤੀ ਨਹੀਂ ਕਰਦੇ, ਆਰਾਮ ਨਾਲ ਗੱਲ ਕਰਦੇ ਨੇ, ਆਰਾਮ ਨਾਲ ਇੱਕ ਦੂਜੇ ਦੀ ਗੱਲ ਸੁਣਦੇ ਨੇ, ਦਲੀਲ ਨਾਲ ਗੱਲ ਕਰਦੇ ਨੇ, ਤੇ ਅਲਟੀਮੇਟਲੀ ਜਦੋਂ ਇਸ ਨਤੀਜੇ ਤੇ ਪਹੁੰਚਦੇ ਨੇ ਕਿ ਵੀ ਕਿਸਾਨ ਅੰਦੋਲਨ ਕਿਸਾਨ ਦੇ ਹਿੱਤ ਦੇ ਵਿੱਚ ਇਹ ਫੈਸਲਾ ਹੋਏਗਾ, ਉਹ ਫੈਸਲਾ ਸਾਰੇ ਮਿਲ ਕੇ ਲੈ ਲੈਂਦੇ ਨੇ। ਇਹ ਪਰੰਪਰਾਵਾਂ ਰਹੀਆਂ ਨੇ ਕਿ ਜਿਵੇਂ ਕੈਬਨਿਟ ਦੀ ਮੀਟਿੰਗ ਹੁੰਦੀ ਹੈ, ਇਹ ਕੈਬਨਿਟ ਸੈਕਟਰੀ ਪ੍ਰਸਤਾਵ ਰੱਖਦਾ ਜਿਹੜਾ ਪਹਿਲਾਂ ਹੀ ਪ੍ਰਧਾਨ ਮੰਤਰੀ ਨੇ ਕਿਹਾ ਹੁੰਦਾ, ਬਾਕੀ ਮੰਤਰੀਆਂ ਨੇ ਮੋਹਰ ਲਾ ਦੇਣੀ ਹੁੰਦੀ ਹੈ, ਜਦੋਂ ਕਿ ਉਹਨੂੰ ਕਿਹਾ ਜਾਂਦਾ ਕਿ ਸਾਮੂਹਿਕ ਜ਼ਿੰਮੇਵਾਰੀ ਹੁੰਦੀ ਹੈ ਕੈਬਨਿਟ ਦੀ, ਪਰੰਤੂ ਅਸਲ 'ਚ ਤਾਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ। ਆਪਾਂ ਸਰਕਾਰਾਂ ਦੀ ਪਾਰਟੀਆਂ ਦੀ ਮੀਟਿੰਗਾਂ ਦੇ ਵਿੱਚ ਵੇਖਦੇ ਹਾਂ, ਜਿਹੜੇ ਪ੍ਰਸਤਾਵ ਆਉਂਦੇ ਨੇ 2 ਮਿੰਟ 'ਚ ਪਾਸ ਹੋ ਜਾਂਦੇ ਨੇ, ਕਿੰਨੇ ਸਾਡੇ ਸੰਸਦ ਦੇ ਵਿੱਚ ਕਿੰਨੇ ਕਾਨੂੰਨ ਇਸ ਤਰ੍ਹਾਂ ਪਾਰਿਤ ਹੋ ਜਾਂਦੇ ਨੇ ਕਿ ਰੱਖੇ ਜਾਂਦੇ ਨੇ ਸਾਰੇ ਉਹਦੇ ਨਾਲ ਤੁਰੰਤ ਸਹਿਮਤੀ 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 ਹੋ ਜਾਂਦੀ ਹੈ, ਜਿਹੜੇ ਨਹੀਂ ਬੋਲਦੇ ਉਹਨਾਂ ਨੂੰ ਸੁਣਿਆ ਨਹੀਂ ਜਾਂਦਾ। ਜਦੋਂ ਨਹੀਂ ਸੁਣਿਆ ਜਾਂਦਾ ਉਦੋਂ ਲੋਕ ਆ ਕੇ ਬਾਹਰ ਦੱਸਦੇ ਨੇ ਕਿ ਸਾਨੂੰ ਨਹੀਂ ਸੁਣਿਆ ਗਿਆ। ਇਹ ਜਦੋਂ ਇੱਕੋ ਗੱਲ ਬਾਹਰ ਕਹਿੰਦੇ ਨੇ, ਇਹਦਾ ਮਤਲਬ ਹੈ ਕਿ ਅੰਦਰ ਖੁੱਲ ਕੇ ਗੱਲ ਹੁੰਦੀ ਹੈ, ਖੁੱਲ ਕੇ ਵਿਚਾਰ ਚਰਚਾ ਹੁੰਦੀ ਹੈ, ਉਸ ਤੋਂ ਬਾਅਦ ਇੱਕ ਨਤੀਜਾ। ਚਲੋ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਵਾਪਸ ਆ ਕੇ ਇੱਕ ਬੜਾ ਸਧਾਰਨ ਸਵਾਲ ਆ ਜਿਹੜਾ ਲਗਾਤਾਰ ਪੁੱਛਿਆ ਜਾ ਰਿਹਾ, ਅਤੇ ਅਸੀਂ ਫਿਰ ਪੁੱਛਾਂਗੇ, ਖੇਤੀ ਕਾਨੂੰਨ ਰੱਦ ਕਿਉਂ ਨਹੀਂ ਕਰਦੀ ਸਰਕਾਰ, ਇਸ ਦਾ ਮਤਲਬ ਹੁੰਦਾ ਕੀ ਹੈ? ਵਾਪਸ ਆ ਰਿਹਾ। ਤੁਹਾਡਾ ਸਵਾਲ ਅਸੀਂ ਇਹ ਪੁੱਛਦੇ ਹਾਂ, ਖੇਤੀ ਕਾਨੂੰਨਾਂ 'ਤੇ ਕੇਂਦਰ ਸਰਕਾਰ ਅਤੇ ਕਿਸਾਨ ਜਥੇਬੰਦੀਆਂ ਵਿਚਾਲੇ ਡੈਡ ਲੋਕ ਦਾ ਜ਼ਿੰਮੇਵਾਰ ਕੌਣ ਹੈ? ਮਾਲੀ ਸਾਹਿਬ ਜੀ, ਮਾਲੀ ਸਾਹਿਬ, ਕੇਂਦਰ ਸਰਕਾਰ ਰੱਦ ਕਿਉਂ ਨਹੀਂ ਕਰ ਸਕਦੀ? ਅਸੀਂ ਬੜਾ ਸਧਾਰਨ ਜਿਹਾ ਇੱਕ ਜਵਾਬ ਦੇ ਦਿੰਦੇ ਹਾਂ, ਕਾਰਪੋਰੇਟਸ ਦਾ ਦਬਾਅ ਹੈ। ਸਰ, ਕਾਰਪੋਰੇਟਸ ਦਾ ਦਬਾਅ ਇੰਨਾ ਵੱਡਾ ਕਿ ਤੁਸੀਂ ਐਡੇ ਵੱਡੇ ਹਜੂਮ ਦੀ ਗੱਲ ਨਹੀਂ ਸੁਣਦੇ ਪਏ, ਐਡਾ ਵੱਡਾ ਉੱਥੇ ਜਨ ਅੰਦੋਲਨ ਖੜਾ ਹੋ ਗਿਆ, ਸਰ ਉਸ ਦੀ ਗੱਲ ਨਹੀਂ ਸੁਣਦੇ ਪਏ। ਸਰ, ਉਹ 4 ਬੰਦੇ ਸਰਕਾਰ ਲਈ ਅਹਿਮੀਅਤ ਰੱਖਦੇ, ਸਰ ਐਡਾ ਵੱਡੇ ਲੋਕ ਹੈ ਜਿਹੜੀ ਐਡੀ ਵੱਡੀ ਗਿਣਤੀ ਹੈ, ਉਹ ਸਰ ਅਹਿਮੀਅਤ ਨਹੀਂ ਰੱਖਦੀ? ਮਾਲੀ ਸਾਹਿਬ, ਬੜਾ ਸੌਖਾ ਜਵਾਬ ਹੈ ਸਰ, ਸਾਰੇ ਕਹਿ ਦਿੰਦੇ ਕਾਰਪੋਰੇਟਸ ਦਾ ਦਬਾਅ ਹੈ, WTO ਦਾ ਦਬਾਅ ਹੈ, ਸਰ ਕੋਈ ਸਰਕਾਰ ਦੀ ਆਪਦੀ ਮਨਸ਼ਾ ਵੀ ਹੁੰਦੀ ਹੈ ਸਰ? ਮਾਲੀ ਸਾਹਿਬ, KP ਸਿੰਘ ਜੀ, ਸਰਕਾਰ ਰੱਦ ਕਰ ਸਕਦੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਪ੍ਰੋਫੈਸਰ ਮਨਜੀਤ ਸਿੰਘ ਨੇ ਜਿਹੜਾ ਕਿਹਾ ਨਾ ਜੀ, ਹਰ ਇੱਕ ਸਰਕਾਰ ਆ ਜਿਹੜੀ ਉਦੋਂ ਤੋਂ, ਤੁਸੀਂ ਮੈਨੂੰ ਇਹ ਦੱਸੋ ਕਿ ਹੁਣ ਤੋਂ ਪਹਿਲਾਂ ਜੋ ਇਹ ਖੇਤੀ ਕਾਨੂੰਨਾਂ ਦੇ ਵਿੱਚ ਲਿਖਿਆ ਗਿਆ ਉਹ ਲਾਗੂ ਨਹੀਂ ਹੋ ਰਿਹਾ? ਹੁਣ ਤੋਂ ਪਹਿਲਾਂ ਖੇਤੀ ਧੰਦਾ ਜਿਹੜਾ ਘਾਟੇ ਬੰਦੇ ਦਾ ਸੌਦਾ ਨਹੀਂ ਹੈ? ਹੁਣ ਤੋਂ ਪਹਿਲਾਂ ਕੀ ਹੋ ਰਿਹਾ? ਹੁਣ ਤੋਂ ਪਹਿਲਾਂ ਜਿਹੜੀਆਂ ਨੀਤੀਆਂ ਨੇ ਉਹ ਵੀ ਕਾਰਪੋਰੇਟ ਜਗਤ ਦੇ ਹੱਕ ਵਾਲੀ ਨੀਤੀਆਂ ਨੇ। ਬਹੁਤ ਕੁਛ ਉਹੇ ਜਿਹੇ ਹੋ ਰਿਹਾ ਜੋ ਇੱਥੇ ਹੋ ਰਿਹਾ, ਚਾਹੇ ਉਹ MSP ਬਾਰੇ ਹੋ ਰਿਹਾ ਵੀ 5% ਨੂੰ ਮਿਲਦੀ ਆ, ਚਾਹੇ ਉਹ ਮੰਡੀਆਂ ਬਾਰੇ ਹੋ ਰਿਹਾ, ਪ੍ਰਾਈਵੇਟ ਖਰੀਦ ਬਾਰੇ ਵੀ ਹੋ ਰਿਹਾ, ਸਾਰਾ ਕੁਛ ਹੋ ਰਿਹਾ। ਇਹ ਜਿਹੜੇ ਖੇਤੀ ਕਾਨੂੰਨ ਨੇ, ਇਹ ਪੁਰਾਣੇ ਕਾਨੂੰਨਾਂ 'ਚ ਜਿਹੜੀਆਂ ਰੋਕਾਂ ਨੇ, ਜਿਹੜੀਆਂ ਕਿਸੇ ਲਿਮਿਟ 'ਚ ਚੱਲਣ ਦੀ ਗੱਲ ਆ, ਇਹ ਸਾਰਾ ਕੁਝ ਪਰੋਸ ਕੇ ਉਹਨਾਂ ਦੀ ਥਾਲੀ 'ਚ ਦੇਣ ਦੀ ਗੱਲ ਆ। ਪਹਿਲਾਂ ਤੇ ਇਹਨਾਂ ਦੇ ਵਿੱਚ ਇਹ ਫਰਕ ਆ। ਸਰਕਾਰ ਆ ਜਿਹੜੀ, ਸਰਕਾਰ ਨੇ ਜੋ ਕੀਤਾ ਉਹਨੇ ਸੋਚਿਆ ਨਹੀਂ ਸੀ ਕਿ ਉਹ ਜਿੰਨਾ ਉਹਨਾਂ ਨੇ ਮੁਲਕ ਨੂੰ ਦਰੜਿਆ, ਕਸ਼ਮੀਰ ਨੂੰ ਦਰੜਿਆ, CAA ਲਾਇਆ, ਇੱਕ ਦੇਸ਼ ਇੱਕ ਭਾਸ਼ਾ, ਮਤਲਬ ਇੱਕ ਦੇਸ਼ ਇੱਕ ਕਾਨੂੰਨ, ਇੱਕ ਦੇਸ਼ ਇੱਕ ਰਾਸ਼ਨ ਕਾਰਡ, ਕੋਈ ਬੋਲੇ ਨਹੀਂ ਉਹਦੇ ਖਿਲਾਫ ਜੀ। ਉਹਨਾਂ ਨੇ ਸੋਚਿਆ ਨਹੀਂ ਸੀ ਵੀ ਆਹ ਕੁਛ ਸਾਡੇ ਸਾਹਮਣੇ ਆਜੂ। ਜਦੋਂ ਆਹ ਕੁਛ ਸਾਹਮਣੇ ਆਇਆ, ਇੰਨੀ ਅਸ਼ਾਂਤੀ ਦੇ ਵਿੱਚ, ਇੰਨੇ ਅੰਦੋਲਨ 'ਚ ਕਾਰਪੋਰੇਟ ਕੀ ਕਮਾ ਲੂ ਜੀ ਇੱਥੋਂ? ਕਾਰਪੋਰੇਟ ਨੂੰ ਵੀ ਸ਼ਾਂਤੀ ਚਾਹੀਦੀ ਆ, ਕਾਰਪੋਰੇਟ ਨੂੰ ਵੀ ਇੱਕ ਸਿਸਟਮ ਚਾਹੀਦਾ। ਸੋ ਇਸ ਕਰਕੇ ਰੱਦ ਕਰ ਸਕਦੀ ਹੈ ਸਰਕਾਰ, ਤੇ ਮੈਨੂੰ ਇਹ ਲੱਗਦਾ ਸਰਕਾਰ ਨੂੰ ਰੱਦ ਕਰਨੇ ਪੈਣਗੇ। ਸਿਸਟਮ ਡਿਵੈਲਪ ਕਰਨਾ ਚਾਹੁੰਦੀ ਆ, ਪਰ ਜਿਵੇਂ ਹੁਣ ਆਪਾਂ ਮੋਦੀ ਨਿਸ਼ਾਨੇ ਤੇ ਆ ਗਏ ਆ, ਅਵਾਨੀ ਤੇ ਅਡਾਨੀ ਨਿਸ਼ਾਨੇ ਤੇ ਆ ਗਏ, ਪਰ ਉਹਨਾਂ ਵਰਗੇ ਹੋਰ ਸੈਂਕੜੇ ਨੇ। ਸੁਖਵੀਰ ਬਾਦਲ ਸਭ ਤੋਂ ਵੱਡਾ ਕਾਰਪੋਰੇਟ ਆ ਪੰਜਾਬ 'ਚ, ਉਹਦਾ ਸਭ ਤੋਂ ਵੱਡਾ ਸਾਥੀ ਆ, ਕੀ ਕਰੋਗੇ ਤੁਸੀਂ? ਇਹ ਨਿਸ਼ਾਨੇ ਤੇ ਆਉਣਗੇ ਸਾਰੇ। ਮਾਲੀ ਸਾਹਿਬ, ਜਿਹੜਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਸਰਕਾਰ ਦੀ ਕੈਲਕੂਲੇਸ਼ਨ ਗਲਤ ਹੋ ਗਈ, ਜਦੋਂ ਸਵਾਲ ਕਾਰਪੋਰੇਟਸ ਦਾ ਆਉਂਦਾ, ਮਾਲੀ ਸਾਹਿਬ ਇੱਕ ਸਵਾਲ ਹੋਰ ਵੀ ਖੜਾ ਕੀਤਾ ਜਾ ਰਿਹਾ, ਕਿਹੜੀ ਡਿਸਟਰਬ ਸਟੇਟ ਹੁੰਦੀ ਹੈ ਉੱਥੇ ਕਾਰਪੋਰੇਟਸ ਨਹੀਂ ਆਉਂਦੇ? ਸਰ, ਮਾਲੀ ਸਾਹਿਬ, ਜਦੋਂ ਇਹ ਕਹਿ ਕੇ ਲੋਕਾਂ ਅੱਗੇ ਇੱਕ ਏਜੰਡਾ ਰੱਖਿਆ ਜਾਂਦਾ ਹੈ ਕਿ ਤੁਹਾਡੇ ਖਿੱਤੇ ਦੇ ਵਿੱਚ ਨਾ ਨੌਕਰੀਆਂ ਹੋਣਗੀਆਂ, ਨਾ ਰੁਜ਼ਗਾਰ ਹੋਵੇਗਾ, ਨਾ ਕਾਰਪੋਰੇਟਸ ਹੋਣਗੇ, ਤੁਸੀਂ ਐਵੇਂ ਹੀ ਬੰਜਰ ਹਾਲਾਤਾਂ ਦੇ ਵਿੱਚ, ਐਵੇਂ ਹੀ ਵਿਗੜੇ ਹਾਲਾਤਾਂ ਦੇ ਵਿੱਚ ਰਹਿਣ ਨੂੰ ਮਜਬੂਰ ਹੋਵੋਗੇ? ਜੋ ਸਰ ਇਹ ਏਜੰਡਾ ਲੋਕਾਂ ਅੱਗੇ ਰੱਖਿਆ ਜਾਂਦਾ ਤਾਂ ਲੋਕ ਸੋਚਦੇ ਆ ਕਿ ਕਿਸਾਨ ਐਵੇਂ ਬੈਠੇ ਆ। ਮਾਲੀ ਸਾਹਿਬ, ਉਹ ਲੋਕਾਂ ਨੂੰ ਸਰ ਕੀ ਐਡਰੈਸ ਕਰਨਾ ਚਾਹੋਗੇ ਤੁਸੀਂ ਜਿਹੜੇ ਲੋਕਾਂ ਅੱਗੇ ਏਜੰਡਾ ਪਰੋਸਿਆ ਜਾ ਰਿਹਾ? ਦੇਖੋ, ਗੱਲ ਇਹ ਹੈ ਜੀ, ਹਰ ਇੱਕ ਮਸਲੇ ਬਾਰੇ ਸੰਵਾਦ ਚੱਲਣਾ ਚਾਹੀਦਾ, ਬਹਿਸ ਚੱਲਣੀ ਚਾਹੀਦੀ ਆ, ਵਿਚਾਰ ਚਰਚਾ ਚੱਲਣੀ ਚਾਹੀਦੀ ਆ। ਇਹ ਕਾਨੂੰਨ ਕਿੱਥੋਂ ਸ਼ੁਰੂ ਹੋਏ ਸੀ, ਲੜਾਈ ਕਿੱਥੋਂ ਸ਼ੁਰੂ ਹੋਈ ਸੀ, ਪਹੁੰਚ ਕਿੱਥੇ ਗਈ? ਕਿਸਾਨਾਂ ਦੀ ਜ਼ਮੀਨ ਖੋਣ ਤੋਂ ਗੱਲ ਸ਼ੁਰੂ ਹੋਈ ਸੀ, ਪਹੁੰਚ ਗਈ ਰਸੋਈ ਤੱਕ।
ਪਹੁੰਚ ਗਈ ਖੁਦਰਾ ਮਾਰਕੀਟ ਤੇ ਕੰਟਰੋਲ ਕਰਨ ਤੱਕ, ਪਹੁੰਚ ਗਈ ਇੱਥੇ ਤੁਹਾਡੀ ਭੋਜਨ ਪ੍ਰਣਾਲੀ ਨੂੰ ਖਤਮ ਕੀਤਾ ਜਾਊਗਾ, ਪਹੁੰਚ ਤਾਂ ਦੇਖੋ ਇੱਥੇ ਗਈ ਕਿ ਅਸਲ ਦੇ ਵਿੱਚ ਇਹ ਫੈਡਰਲ ਢਾਂਚੇ ਤੇ ਹਮਲਾ, ਇਹ ਲਗਾਤਾਰ ਫੈਡਰਲ ਢਾਂਚੇ ਨੂੰ ਕਮਜ਼ੋਰ ਕਰਨ ਦੀਆਂ ਗੱਲਾਂ ਨੇ, ਜਿਹਦੇ ਕਰਕੇ ਤਾਨਾਸ਼ਾਹੀ ਤਾਕਤਾਂ ਦਾ ਕੇਂਦਰੀਕਰਨ ਦੀ ਗੱਲ ਆਈ ਹੈ ਸਰ। ਫੈਡਰਲ ਢਾਂਚੇ, ਮਾਲੀ ਸਾਹਿਬ, ਫੈਡਰਲ ਢਾਂਚੇ ਦੀ ਚਰਚਾ ਸਰ ਆਮ ਡੋਮੇਨ ਪਬਲਿਕ ਡੋਮੇਨ ਵਿੱਚ ਨਹੀਂ ਹੈਗੀ ਸਰ। ਮਾਲੀ ਸਾਹਿਬ ਮਾਫ ਕਰਨਾ, ਇਹਦੀ ਚਰਚਾ ਨਹੀਂ ਹੋ ਰਹੀ ਸਰ। ਮੈਂ ਤੁਹਾਡੇ ਨਾਲ 100% ਸਹਿਮਤ ਹਾਂ, ਕਿਉਂ ਟੋਟਲ ਜਿਹੜੀ ਸਿਆਸੀ ਕਲਾਸ ਆ ਲਗਭਗ ਸਾਰੇ ਬੁੱਧੀਜੀਵੀ 90% ਉਹਨਾਂ ਨੇ ਫੈਡਰਲਿਜ਼ਮ ਨੂੰ ਤਲਾਂਜਲੀ ਦਿੱਤੀ ਹੋਈ ਆ, ਉਹ ਇਸੇ ਗੱਲ ਦੇ ਹੱਕ 'ਚ ਲਿਖਦੇ ਰਹੇ ਨੇ, ਪਰ ਇਹ ਮਸਲਾ ਉੱਭਰ ਕੇ ਆ ਰਿਹਾ, ਇਹ ਬਣਨਾ ਚਾਹੀਦਾ, ਇਹਨੂੰ ਸੰਬੋਧਨ ਹੋਣਾ ਚਾਹੀਦਾ। ਮੈਂ ਕਹਿੰਦਾ ਜੋ ਕਹਿੰਦਾ ਫੈਡਰਲ ਢਾਂਚੇ ਦਾ ਸਵਾਲ ਨਹੀਂ ਉਹਨੂੰ ਵੀ ਕਹਿਣ ਦਾ ਹੱਕ ਆ, ਜਿਹੜਾ ਕਹਿੰਦਾ ਮਸਲੇ ਜੇ ਇੱਕ ਦੇਸ਼ ਇੱਕ ਖੇਤੀ ਇੱਕ ਕਾਨੂੰਨ ਨਹੀਂ ਹੋ ਸਕਦਾ ਤਾਂ ਇੱਕ ਦੇਸ਼ ਇੱਕ ਪ੍ਰਾਈਸ ਕਿਵੇਂ ਹੋ ਸਕਦੀ ਹੈ, ਇੱਕ ਦੇਸ਼ ਇੱਕ ਬੋਲੀ ਕਿਵੇਂ ਹੋ ਸਕਦੀ ਹੈ। ਇਹ ਗੱਲ ਇੱਥੇ ਆ ਕੇ ਨਾ ਜੀ, ਕਈ ਵਾਰ ਮੂਹਾ ਹੁੰਦਾ, ਜਿਵੇਂ ਆਪਾਂ ਕਹਿੰਦੇ ਬੜੀ ਲੋਕਾਂ 'ਚ ਬੇਚੈਨੀ ਸੀ, ਕਿਸਾਨ ਅੰਦੋਲਨ ਨੇ ਮੂਹਾ ਦੇ ਤਾ, ਸਾਰੇ ਧਰਮਾਂ ਦੇ ਲੋਕ, ਤੁਸੀਂ ਇਹ ਦੇਖ ਲਓ ਵਪਾਰੀ ਲੋਕ ਜਿੰਨੇ ਜੋਕਰੇ ਨੇ ਇਹਦੇ ਵਿੱਚ ਕੁੱਦੇ ਹੋਏ ਨੇ। ਸੋ ਇਸ ਕਰਕੇ ਜਦੋਂ ਕੋਈ ਮੂਹਾ ਆਉਂਦਾ ਫਿਰ ਉਹਨੂੰ ਟਰਾਂਸਲੇਟ ਕਰਨ ਦੀ, ਉਹਨੂੰ ਸਿਰ ਦੇਣ ਦੀ ਲੋੜ ਹੁੰਦੀ ਆ। ਬਾਕੀ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਸਿਆਸੀ ਪਾਰਟੀਆਂ ਫੈਡਰਲਿਜ਼ਮ ਤੋਂ ਐਂ ਚੱਲ ਰਹੀਆਂ ਨੇ ਜਿਵੇਂ ਕਾਂ ਗਲੇਲ ਤੋਂ ਚੱਲਦਾ ਹੁੰਦਾ। ਠੀਕ ਹੈ ਪ੍ਰਸਮਨਜੀਤ ਸਿੰਘ। ਸਰ ਫੈਡਰਲ ਸਟਰਕਚਰ ਵਾਲਾ ਮਾਮਲਾ ਜਦੋਂ ਅਸੀਂ ਚੱਕਦੇ ਹਾਂ ਇਹ ਸਰ ਸਟੂਡੀਓ ਦੀ ਡਿਬੇਟਸ ਤੱਕ ਸੀਮਤ ਰਹਿ ਜਾਂਦਾ ਪ੍ਰਸਮਨਜੀਤ ਸਿੰਘ, ਜਦੋਂ ਇਹ ਗੱਲ ਅਸੀਂ ਆਮ ਲੋਕਾਂ ਵਿੱਚ ਲੈ ਕੇ ਜਾਂਦੇ ਹਾਂ ਉੱਥੇ ਉਹਨਾਂ ਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਨਾ ਤੁਸੀਂ ਉਹਨਾਂ ਨੂੰ ਸਮਝਾ ਸਕਦੇ ਹੋ ਉਸ ਤਰੀਕੇ ਨਾਲ ਪ੍ਰਸਮਨਜੀਤ ਸਿੰਘ, ਕਿਉਂਕਿ ਉੱਥੇ ਹੋਰ ਤਰੀਕੇ ਦਾ ਪ੍ਰਚਾਰ ਕੀਤਾ ਜਾ ਰਿਹਾ ਪ੍ਰਸਮਨਜੀਤ ਸਿੰਘ। ਸਰ ਉਹ ਲੋਕ ਇਹ ਸਵਾਲ ਖੜਾ ਕਰਦੇ ਆ, ਸਾਡੇ ਅੱਗੇ ਸਵਾਲ ਰੱਖਦੇ ਆ ਕਿ ਖੇਤੀ ਕਾਨੂੰਨਾਂ ਦੇ ਵਿੱਚ 1800 ਸਰਕਾਰ ਸੁਧਾਰਨ ਨੂੰ ਤਿਆਰ ਆ ਸਰ, 1800 ਮੰਨ ਚੁੱਕੀ ਹੈ, ਕੀ ਕਰਨਾ ਕਿਸਾਨਾਂ ਨੇ ਇਸ ਤੋਂ ਇਲਾਵਾ, ਕਿਸਾਨਾਂ ਦਾ ਕੋਈ ਹੋਰ ਏਜੰਡਾ ਤਾਂ ਨਹੀਂ ਪ੍ਰਸਮਨਜੀਤ ਸਿੰਘ? ਇਹ ਸਵਾਲ ਖੜਾ ਕੀਤਾ ਜਾਂਦਾ ਸਰ, ਉਹਦਾ ਕੀ ਜਵਾਬ ਦੋਗੇ? ਨਹੀਂ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਤੁਸੀਂ ਇੱਕ ਦੂਜੇ ਪਾਸੇ ਵੀ ਦੇਖੋ ਨਾ ਕਿ ਜੇ 18 ਉਹਦੇ 'ਚ ਸੋਧਾਂ ਹੋ ਜਾਂਦੀਆਂ ਤੇ ਅਜੇ ਰੂਲਸ ਉਹਦੇ ਬਣੇ ਨਹੀਂ ਗੇ, ਉਹ ਅਜੇ ਉਹ ਲਾਗੂ ਹੋਇਆ ਨਹੀਂ ਤੇ ਪਹਿਲਾਂ ਹੀ ਸਰਕਾਰ ਮੰਨ ਗਈ ਤੇ ਇਹਦਾ ਮਤਲਬ ਉਹਦੇ 'ਚ ਹੈ ਹੀ ਕੁਛ ਨਹੀਂ ਹੈ। ਔਰ ਦੂਸਰੀ ਗੱਲ, ਇਹ ਕਾਨੂੰਨਾਂ ਨੂੰ ਇੰਜ ਨਹੀਂ ਹੈ, ਤਾਰਾ ਜੀ ਮਾਹਰ ਬੈਠੇ ਆ, ਮੈਂ ਥੋੜੀ ਗੁਸਤਾਖੀ ਕਰ ਰਿਹਾ, ਕਾਨੂੰਨਾਂ ਦੇ ਵਿੱਚ ਇਹ ਨਹੀਂ ਲਿਖਿਆ ਜਾਂਦਾ ਕਿ ਤੁਹਾਡੀਆਂ ਜ਼ਮੀਨਾਂ ਲੈ ਲੈਣੀਆਂ, ਤੁਹਾਨੂੰ ਬੇਘਰ ਕਰ ਦੇਣਾ, ਤੁਹਾਨੂੰ ਅਸੀਂ ਬੇਰੁਜ਼ਗਾਰ ਕਰ ਦੇਣਾ। ਕਾਨੂੰਨ ਇੱਕ ਇਸ ਢੰਗ ਨਾਲ ਬਣਾਏ ਜਾਂਦੇ ਆ ਕਿ ਉਸ ਰਾਦਰ ਉਹਨਾਂ ਦੇ ਟਾਈਟਲ ਵੀ ਜੇ ਪੜ੍ਹੋ ਤੇ ਐਂ ਲੱਗਦਾ ਕਿ ਬਹੁਤ ਹੀ ਖੁਸ਼ਹਾਲ ਕਰ ਦੇਣਾ ਫਾਰਮਰਸ ਨੂੰ, ਤੇ ਇੱਥੇ ਤਾਂ ਬਹੁਤ ਵੱਡਾ ਵੱਡਾ ਸਾਰਾ ਕੰਮ ਹੋਣ ਵਾਲਾ, ਖੇਤੀ ਇੱਕ ਮਾਡਰਨਾਈਜ਼ ਹੋ ਜੂਗੀ, ਇਹ ਕਾਨੂੰਨਾਂ ਦੇ ਟਾਈਟਲਾਂ ਤੋਂ ਹੀ ਇੰਜ ਲੱਗਦਾ ਵੀ। ਪਰ ਅਸਲੀਅਤ ਜਦੋਂ ਇਕਨੋਮਿਕਸ ਅਪਰੇਟ ਕਰਦੀ ਹੈ, ਜਿਵੇਂ ਉਸਦੀ ਜਿਹੜੀ ਸਾਰੀ ਗੱਲ ਅਪਰੇਟ ਕਰਦੀ ਹੈ ਤੇ ਉਹਦੇ ਵਿੱਚ ਪੋਲਰਾਈਜੇਸ਼ਨ ਹੁੰਦੀ ਆ, ਲੋਕ ਬਾਹਰ ਜਾਂਦੇ ਆ, ਲੋਕ ਭੁੱਖਮਰੀ ਦਾ ਵੀ ਸ਼ਿਕਾਰ ਹੋਣਗੇ, ਉਹਦੇ 'ਚ ਦਲਿਤ ਜਿਹੜੀ ਵੱਡੀ ਨਾਲ ਕਾਨੂੰਨ ਦੂਜੇ ਵੀ ਕਰਦੇ ਆ, ਦੂਜੇ ਵੀ ਜਿਹੜੇ ਕਾਨੂੰਨ ਲੇਬਰ ਦੇ ਵੀ ਖਤਮ ਕਰਦੇ, ਉਹਨਾਂ ਦੇ ਹੱਕ ਹਕੂਕ ਖਤਮ ਕਰਦੇ, ਕੁੱਲ ਮਿਲਾ ਕੇ ਇਹ ਇੱਕ ਜੈਨੋਸਾਈਡ ਕਰਨ ਦਾ ਮਸੌਦਾ ਹੈਗਾ। ਤੁਸੀਂ ਜਿਹੜੇ ਇਕਨੋਮਿਕਸ ਮਾੜੀ ਮੋਟੀ ਐਲੀਮੈਂਟਰੀ ਵੀ ਪੜ੍ਹਦੇ, ਉਹਨਾਂ ਨੂੰ ਪਤਾ ਇਹਦਾ ਰਿਜ਼ਲਟ ਕੀ ਨਿਕਲਣਾ, ਇਹੋ ਹੀ ਰੌਲਾ ਪਾ ਕੇ ਉੱਥੇ ਕਿਸਾਨ ਸਾਰੇ ਬੈਠੇ ਆ। ਜਿਹੜਾ ਤੁਹਾਡਾ ਕਹਿਣਾ ਹੈ ਨਾ ਕੇਪੀ ਸਿੰਘ ਕਿ ਬਾਕੀ ਦਿਆਂ ਦੇ ਨਾਲ ਨਹੀਂ ਹੈ, ਬਿਲਕੁਲ ਇਹ ਮਿਡਲ ਕਲਾਸ ਅੱਜ ਨਾਲ ਚੱਲੀ ਹੋਈ ਹੈ, ਮਿਡਲ ਕਲਾਸ ਅੱਜ ਬਿਲਕੁਲ ਨਾਲ ਝੰਡੇ ਆਪਣੀਆਂ ਗੱਡੀਆਂ ਤੇ ਲਾਈ ਫਿਰਦੀ ਹੈ, ਇਸੇ ਤਰੀਕੇ ਨਾਲ ਨੌਜਵਾਨ ਚੱਲੇ ਆ, ਛੋਟੇ ਵਪਾਰੀ ਆ ਜੀ ਉਸ ਤਰੀਕੇ ਨਾਲ ਨਹੀਂ ਸਮਝ ਰਹੇ, ਉਹ ਜ਼ਰੂਰ ਸਮਝਣਗੇ। ਵਰਕਰਾਂ ਨੂੰ ਵੀ ਵੱਡੇ ਪੱਧਰ ਤੇ ਜਾਣਾ ਚਾਹੀਦਾ ਸੀ, ਉਹ ਵੀ ਅਜੇ ਪਤਾ ਨਹੀਂ ਕਿਉਂ ਥੋੜੇ ਢਿੱਲੇ ਮੱਠੇ ਜੇ ਲੱਗ ਰਹੇ, ਅਸੀਂ ਉਹਨਾਂ ਨੂੰ ਵੀ ਕਾਇਮ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ, ਕੁਝ ਮੀਟਿੰਗਾਂ ਵੀ ਕੀਤੀਆਂ, ਕੁਝ ਮਜ਼ਾਰੇ ਵੀ ਕਰਾਂਗੇ। ਠੀਕ ਠੀਕ, ਇਹ ਕੁੱਲ ਮਿਲਾ ਕੇ ਸਮੁੱਚੀ ਜਨਤਾ ਦਾ ਕੇਪੀ ਸਿੰਘ ਜੀ ਬਣਨਾ ਚਾਹੀਦਾ ਆ, ਕਿਉਂਕਿ ਕੱਲਾ ਤਿੰਨਾਂ ਕਾਨੂੰਨਾਂ ਦਾ ਹੀ ਮਾਮਲਾ ਨਹੀਂ ਹੈਗਾ, ਜਿਹੜਾ ਬਾਕੀ ਆਮ ਜਨਤਾ ਦੇ ਉੱਤੇ ਵੀ ਹਮਲਾ ਇਸ ਸਰਕਾਰ ਨੇ ਕੀਤਾ, ਉਹਦਾ ਜਵਾਬ ਵੀ ਸਰਕਾਰ ਕੋਲ ਮੰਗਣਾ ਵੀ ਚਾਹੀਦਾ ਤੇ ਲੋਕ ਦੇਣਗੇ ਵੀ। ਠੀਕ ਹੈ ਅਰਜੀ ਗੁਦਾਰਾ ਸਾਹਿਬ, ਇੱਕ ਪ੍ਰਸਮਨਜੀਤ ਸਿੰਘ ਨੇ ਪੋਲਰਾਈਜੇਸ਼ਨ ਸ਼ਬਦ ਵਰਤਿਆ ਸਰ, ਉਹ ਪੋਲਰਾਈਜ਼ ਸ਼ਬਦ ਦੇ ਵਿਚਾਲੇ ਸਰ ਮੈਨੂੰ ਇੱਕ ਚੀਜ਼ ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ, ਸਾਡੇ ਕੋਲ ਚਰਚਾਵਾਂ ਇਹ ਵੀ ਆ ਰਹੀਆਂ ਕਿ ਕੁਝ ਸੂਬਿਆਂ ਦੇ ਵਿੱਚ ਇਸ ਤਰੀਕੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਕਿ ਪੰਜਾਬ ਹਰਿਆਣਾ ਦੀਆਂ ਫਸਲਾਂ ਸਰਕਾਰ ਨੇ ਬਹੁਤ ਚੱਕੀਆਂ, ਹੁਣ ਪੰਜਾਬ ਹਰਿਆਣਾ ਦੇ ਕਿਸਾਨ ਅਮੀਰ ਹੋ ਗਏ ਹੈ, ਵੱਡੇ ਵੱਡੇ ਟਰੈਕਟਰ ਆ ਉਹਨਾਂ ਕੋਲ ਅਤੇ ਵੱਡਾ ਵੱਡਾ ਸਭ ਕੁਛ ਉਹਨਾਂ ਕੋਲ, ਘਰ ਕੋਠੀਆਂ ਸਭ ਕੁਛ ਹੈ, ਇਸ ਲਈ ਉਹ ਧਰਨਿਆਂ 'ਤੇ ਬੈਠੇ ਮੌਜਾਂ ਕਰਦੇ ਪਏ। ਅਰਜੀ ਗੁਦਾਰਾ ਸਾਹਿਬ ਮੇਰਾ ਸਵਾਲ ਧਿਆਨ ਨਾਲ ਸਮਝੋ, ਅਰਜੀ ਗੁਦਾਰਾ ਸਾਹਿਬ, ਉਹਨਾਂ ਲੋਕਾਂ ਨੂੰ ਉੱਥੇ ਜਾ ਕੇ ਇਹ ਕਿਹਾ ਜਾ ਰਿਹਾ, ਜਿਹੜੀ ਸਾਡੇ ਕੋਲ ਚਰਚਾ ਪਹੁੰਚ ਰਹੀ ਹੈ, ਇਹ ਕਿਹਾ ਜਾ ਰਿਹਾ ਕਿ ਹੁਣ ਤੁਹਾਨੂੰ ਪੰਜਾਬ ਹਰਿਆਣਾ ਦੇ ਕਿਸਾਨਾਂ ਵਾਂਗੂ ਅਮੀਰ ਬਣਾਉਣਾ, ਇਹਨਾਂ ਦੇ ਝਾਂਸੇ ਵਿੱਚ ਨਾ ਆਈਓ, ਇਹਨਾਂ ਨਾਲ ਕਦੇ ਤੁਰਨਾ ਪਈਓ। ਗੁਦਾਰਾ ਸਾਹਿਬ ਸਰ ਗੱਲ ਬਹੁਤ ਸਿੰਪਲ ਤੇ ਸਿੱਧੀ ਹੈ, ਪੰਜਾਬ ਦੇ ਕਿਸਾਨਾਂ ਨੂੰ ਸਰਕਾਰਾਂ ਨੇ MSP ਜਿਹੜੀ ਝੋਨੇ ਤੇ ਕਣਕ ਤੇ ਦਿੱਤੀ ਹੈ, ਇਸ ਤੋਂ ਇਲਾਵਾ ਜਾਂ ਕੀ ਦਿੱਤਾ ਜਿਹੜਾ ਬਾਕੀ ਕਿਸੇ ਨੂੰ ਨਹੀਂ ਦਿੱਤਾ, ਫਿਰ ਪੰਜਾਬ ਦਾ ਕਿਸਾਨ
तीन कानूनां दे नाल नाल एमएसपी दे फसलां दी खरीद दी गारंटी दित्ती जावे मंग कर रहे। उन्होंने जो प्रस्ताव रखा कि एमएसपी बारे कमेटी बना देने 40 बंदियां दे विचों 30-32 बंदे तो पंजाब दे सी ते उन्होंने उत्थे ही खारिज कर दिता सी। इस करके कुछ सैक्शन जिहड़ा है सरकारां भी इस तरह वंडण दीआं कोशिशां करदी है, परंतु एमएसपी दे खरीद दी फसलां दी गारंटी होवे ये पंजाब दा ते बाकी देश दा सारे किसान हरियाणा दा होवे उत्तर प्रदेश दा होवे राजस्थान दा सारे कह रहे ने। हुण इहदे नाल कोई गरीब किवें होएगा? कोशिश यह है कि एमएसपी तुसीं पूरी तय करो C2 दे तहत ते उस तरह सारे नूं खरीदी भी उसते जावे। जो होएगा उहदे नाल किसानी दे एक हद तक सुधरन की उम्मीद बनती है, उहदे नाल दी इनकम बधेगी। एक बेसिक सवाल है इहनूं जे समझा जाएगा भुखे मर गए उन्होंने रोटी खो के हुण असीं तुहानूं देनी है। प्रचार हो रहा पर उन्हां नूं इह समझाउण दी लोड़ है कि पंजाब दे किसानां दे उत्ते 80-90 हज़ार करोड़ रुपया कर्जा उह सूए खुदकुशियां जिक्र किया जा रहा है। उस खुदकुशियां पूरे देश में खुदकुशियां हो रही हैं क्योंकि किसानी जो खेतीबाड़ी है वह लाहेवंद धंधा नहीं है। इस सब के विचार जो हुण तक की जानकारी 147 मौतां इस किसान अंदोलन के दौरान हो चुकी हैं। किसान जथेबंदियां वार वार ये मंग कर रही हैं कि सरकार हुण होर किन्नियां मौतां चाहुंदियां ने। खेती कानूनां ते केंद्र सरकार ते किसान जथेबंदियां विचाले डेडलॉक दा जिम्मेवार कौन है? अरजीव दारा जी मैनूं एक इस सवाल का जवाब दे दो भी 26 जनवरी नूं सर कोई टकराव होण दी स्थिति तां नहीं है कि अरजीव दारा साहब कुछ इहो जिहा अंदेशा तां नहीं तुहानूं लगदा गा क्योंकि जो किसान अंदोलन चलता पे इस विचाले तुसी वार वार ये सवाल चुकते पे हो कि एजेंसियां जिहड़ियां साडे अंदोलन तार पीड़ो करने की कोशिश लगी हुई हैं। हुण भी सर तुसी एक अलर्ट दे तौर पर वार वार ये गल कह रहे हो कि जिथे भी सानू ये ट्रैक्टर मार्च करन दा मौका मिलेगा जो उहदे विच कोई वायलेशन हुंदी है इहदे लई सरकार जिम्मेवार होवेगी। अरजीव दारा साहब सर तुसी आपदे आप नूं बचाउण विच लगे हुए हो जां तुसी सारयां नूं अलर्ट करन विच लगे हो? गुदारा साहब तुहाडा ही प्लानिंग की हैगी है किसानां दी? साफ क्या है कि सानू परेड करन दी आउटर रिंग रोड जिहड़ा दिल्ली दे विच है उहदे च परेड करन दी इजाजत दित्ती जावे, पुलिस उहदी इजाजत देवे। किसान यूनियन ने यह भी कहा लीडरशिप ने कि वह पीसफुल होएगा, असीं जावांगे पूरा चक्कर ला के असीं वापस आ जाएंगे, किसी तरह का कोई विघन बाकी चीजा च नहीं होएगा, यह पीसफुल होएगा उन्होंने कहा। हुण जे कौन करेगा तुसीं पुछ रहे हो किवें डर रहे हो कि की गल है, जे सरकार रोकेगी जाण दी इजाजत नहीं देगी कनफ्लिक्ट नूं पैदा करेगी ते फिर की सरकार ते दोष होएगा कि किसानां ते होएगा? पहला सवाल। दूजी गल हुण तक दे सालों साल दे अनुभव लोकां कोल हैगे जदों जदों अंदोलन चले ने उदों उदों सरकारां ने किस तरह दे तरीके अपना के उहनां नूं वायलेंट दसण दी कोशिशां कीतियां ने, उत्थे गल्लां नूं भड़काण दीआं कोशिशां कीतियां ने। केपी जी बस एक गल होर कहना चाहना, उदाहरण होर ने, इस अंदोलन दे भी उदाहरण ने। रोज तुसीं वेखदे हो कि उत्थे इह जिहे बंदे फड़े जांदे ने, जाके पुलिस नूं सौंपे जांदे ने कि आह बंदा शरारत कर रिहा सी, कोई ड्रोन नाल पिक्चरां लै के कुछ कर रिहा। कल तो रात नूं अज राज्यवाल जी किसी टीवी ते कह रहे सी ते उन्हां कल खबर भी आई है कि कल रात नूं तो कोई बंदा फड़िया जिन्हें कहा कि मेरा इरादा मैनूं इह कहा गया सी कि मिट्टी दा तेल सुट के कितें अग्ग ला दिओ। इस तरह की गल्लां उत्थे हो रही ने भी, नहीं तो किसान तो यह नहीं ना जिहड़े उत्थे बैठे ने जिहड़े कह रहे ने गुरदारा साहब उहदी क्लैरिफिकेशन नहीं कर रहे ना, उहदी क्लैरिफिकेशन आई है कि मैटरी तौर पर बंदा सिख सीगा इसलिए उन्हें इहो जी चीज कीती, उहदी क्लैरिफिकेशन भी आई है गुरदारा साहब। उहदे बाद माली साहब मैं कह रहा जिहड़े पिछले अनुभव ने एक दी क्लैरिफिकेशन आई है पिछले दिनों तो लगातार इस तरह के बंदे फड़े जा रहे ने। उस गल में सहमत हां, काम करवांदियां ने, कौन नहीं जानदा? उस गल में सहमत हां सर, असीं भी उत्थे अपने कैमरे च कैद कीतियां तस्वीरां। माली साहब सर रुंदू सिंह की गड्डी का शीशा टुटना सर उसनू इस तरीके ने परिभाषित किया गया कि अंदोलन नू तार पीड़ो करने की कोशिश है सर, इसनू सर इस इरादे नाल देखना चाहिए? माली साहब देखो जी तुसीं मैनूं 1.5 मिनट दिता, मैं 3 गल्लां करनियां ने। पहला तुहाडा जिहड़ा सवाल सी पंजाब दी तस्वीर ऐ पेश कीती जा रही आ बिल्कुल सही आ, जो तस्वीर पेश कीती जा रही आ ओह अधूरा सच आ, जिहड़ा अधूरा सच हुंदा ओह पूरे झूठ नालों भी खतरनाक हुंदा। इह पंजाब ओह आ जिन्हें अपने देश की खूनी वंड प्रवान कीती, देश पंजाब जिहड़ा सिर्फ 98 साल गुलाम रहा,
जे ओ प्रवान ना करदा तां हिंदुस्तान ते पाकिस्तान नहीं बनने सी, बंगाल भी उहदे विच आउंदा। इह पंजाब उह आ जिहने आपदा सारा कुछ तबाह करके देश की आजादी लई 80% कुर्बानियां कीतियां। इहदे विच मिलिया कि पंजाबी सूबी गैर संविधानक गैर कानूनी तौर ते हक खोहे। इह पंजाब उह आ जिहने धरती पानी हवा तबाह करके मुल्क का ढिड भरिया। ਇਹ ਪੰਜਾਬ ਹੋਆ ਜਿੱਥੇ ਖੁਦਕਸ਼ੀਆਂ ਦੀ ਖੇਤੀ ਹੋ ਰਹੀ ਆ, ਜਿੱਥੇ MSP ਰਾਹੀਂ ਇਹਨੂੰ ਲੁੱਟਿਆ ਜਾ ਰਿਹਾ। ਪੰਜਾਬ ਦੀ ਪੂਰੀ ਤਸਵੀਰ ਇਹ ਆ। ਦੂਜੀ ਗੱਲ ਜਿਹੜੀ ਤੁਸੀਂ ਕਹੀ ਆ ਲਾਸਟ ਦੇ ਵਿੱਚ, ਦੇਖੋ ਕਈ ਵਾਰ ਘਟਨਾਵਾਂ ਹੁੰਦੀਆਂ ਨੇ, ਮੈਂ ਇਸ ਘਟਨਾ ਨੂੰ ਇਸ ਤਰ੍ਹਾਂ ਨਹੀਂ ਲੈਂਦਾ। ਜਿੰਨਾ ਕੁ ਮੈਨੂੰ ਪਤਾ ਲੱਗਿਆ ਉਹਦੇ ਦੋ ਪੱਖ ਨੇ, ਵੀ ਪੁਲਿਸ ਨੇ ਰੋਕਿਆ ਨਹੀਂ ਰੁਕੇ। ਉਹ ਕਹਿੰਦੇ ਵੀ ਇਹ ਸਾਨੂੰ ਰੋਕਣ ਵਾਲੇ ਕੌਣ ਹੁੰਦੇ ਨੇ, ਜੋ ਪੁਲਿਸ ਨੇ ਉਹ ਤੋਂ ਬਾਅਦ ਕੀਤਾ ਉਹ ਵੀ ਬੜਾ ਮਾੜਾ। ਸੋ ਇਸ ਕਰਕੇ ਹਾਲੇ ਤੱਕ ਆਪਾਂ ਜੇ ਕਹੀਏ ਪੁਲਿਸ ਨੇ ਇਹ ਰੰਗ ਨਹੀਂ ਦਿਖਾਇਆ। ਗੁਰਦੂ ਸਿੰਘ ਨਾਲ ਇਹ ਘਟਨਾ ਹੋਈ ਆ ਬੜੀ ਮਾੜੀ ਆ ਜੀ, ਸਭ ਨੇ ਨਿਖੇਧੀ ਕੀਤੀ ਆ, ਜਾਂਚ ਦੀ ਗੱਲ ਵੀ ਕੀਤੀ ਆ, ਪੁਲਿਸ ਵਾਲਿਆਂ ਨੇ ਮਾਫ਼ੀ ਵੀ ਮੰਗੀ ਆ, ਪਰ ਪੁਲਿਸ ਨੇ ਤਾਂ ਆਪਦੇ ਰੰਗ ਹਾਲੇ ਆਉਣ ਵਾਲੇ ਸਮੇਂ 'ਚ ਵਿਖਾਉਣੇ ਨੇ। ਉਹਦੇ ਪ੍ਰਤੀ ਸਾਨੂੰ ਸੁਚੇਤ ਰਹਿਣਾ ਚਾਹੀਦਾ। ਤੇ ਜੋ ਕਿਸਾਨ ਅੰਦੋਲਨ ਵਰਤਾਂਤ ਸਿਰਜ ਰਿਹਾ, ਤੇਰਾ ਪੁੱਤ ਸਰਹੱਦ ਤੇ, ਪਰਿਵਾਰ ਦਿੱਲੀ ਦੀ ਹੱਦ ਤੇ, ਜਿਹੜੇ ਪੁਲਸੀਏ ਨੇ ਫੌਜ ਨੇ ਉਹ ਹਰਿਆਣੇ ਤੇ ਪੰਜਾਬ ਦੇ ਪੁੱਤਰ ਨੇ, ਜ਼ਿਆਦਾ ਕਰਕੇ ਹੋਰ ਸਾਰੇ ਕਰਕੇ ਨੇ। ਇਸ ਕਰਕੇ ਟਕਰਾਅ ਦੀ ਗੁੰਜਾਇਸ਼ ਤੋਂ ਟਲਣਾ ਚਾਹੀਦਾ। ਜਿਹੜਾ ਸਰਕਾਰ ਨੇ ਅੱਜ ਪੈਂਤੜਾ ਲਿਆ, ਇਹ ਦੋਹੇ ਸੰਭਾਵਨਾਵਾਂ ਨੇ, ਉਹ ਵੀ ਸੰਭਾਵਨਾ ਜ਼ਬਰ ਦੀ, ਦੂਜੀ ਸੰਭਾਵਨਾ ਵੀ ਇਹ ਆ ਕਿ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ, ਜਿਹੜਾ ਬਾਬਾ ਨਾਨਕ ਦੇ ਸੰਦੇਸ਼ ਅਨੁਸਾਰ ਇਹ ਚੱਲ ਰਿਹਾ ਨਾ ਸਰਬੱਤ ਦੇ ਭਲੇ ਖਾਤਰ, ਬਹੁਤ ਮਹੱਤਵਪੂਰਨ ਸਵਾਲ ਹੈ ਸਰ। ਅਸੀਂ ਸਾਰੇ ਲੋਕ ਚਾਹੁੰਦੇ ਹਾਂ ਕਿ ਸ਼ਾਂਤੀ ਰਹੇ ਸਰ, ਇਹੋ ਜਿਹਾ ਕੁਛ ਨਾ ਹੋਵੇ, ਸ਼ਾਂਤਮਈ ਹੁਣ ਤੱਕ ਅੰਦੋਲਨ ਚੱਲਿਆ। ਪਰ ਜਿਸ ਤਰੀਕੇ ਨਾਲ ਇਹ ਵਾਰ ਵਾਰ ਮਿਸਟਰ ਮਾਲੀ ਵੀ ਇਹ ਸਵਾਲ ਚੁੱਕ ਰਹੇ ਆ ਜਬਰ ਵਾਲਾ, ਸਰ ਪ੍ਰਸਮਜੀਤ ਸਿੰਘ, ਇਕੱਲਾ ਇਹ ਸਰ ਵੋਟ ਬੈਂਕ ਦਾ ਮਸਲਾ ਨਹੀਂ ਹੈਗਾ ਸਰ, ਪੇਟ ਦਾ ਮਸਲਾ ਅਤੇ ਪੇਟ ਦੇ ਨਾਲ ਨਾਲ ਸਰ ਜ਼ਿੰਦਗੀਆਂ ਦਾ ਮਸਲਾ ਸਰ, ਜਵਾਨੀ ਦਾ ਮਸਲਾ ਪ੍ਰਸਮਜੀਤ ਸਿੰਘ, ਅਤੇ ਦੇਸ਼ ਦੇ ਭਵਿੱਖ ਦਾ ਮਸਲਾ ਸਰ, ਅਸੀਂ ਉਸ ਸੰਦਰਭ ਵਿੱਚ ਦੇਖ ਰਹੇ ਹਾਂ ਇਸ ਨੂੰ ਪ੍ਰਸਮਜੀਤ ਸਿੰਘ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਬਹੁਤ ਸੰਤਾਪ ਦੇਖ ਚੁੱਕੇ ਹਾਂ ਪ੍ਰਸਮਜੀਤ ਸਿੰਘ। ਦੇਖੋ ਜਦੋਂ ਇਸ ਸਰਕਾਰ ਦੀ ਬੈਕਗਰਾਉਂਡ ਨੂੰ, ਗੋਦਰਾ ਨੂੰ ਜਾਂ ਹੋਰ ਸਾਰਾ ਕੁਝ ਅਸੀਂ ਦੇਖਦੇ ਹਾਂ, ਬਹੁਤ ਕੁਛ ਹੋਰ ਵੀ ਨਾਲ ਜੁੜਿਆ ਹੋਇਆ, ਤਾਂ ਸਾਨੂੰ ਇਸ ਗੱਲ ਦਾ ਜ਼ਰੂਰ ਕਈ ਵਾਰੀ ਚਿੰਤਾ ਹੁੰਦੀ ਹੈ ਕਿ ਉਹ ਚਿਹਰਾ ਉਧਰਲੇ ਪਾਸੇ ਜਿਹੜਾ ਵਾਇਲੈਂਸ ਵਾਲਾ ਚਿਹਰਾ, ਕਿਉਂਕਿ ਇਹਨਾਂ ਦੇ ਦਿਲ ਤੇ ਕੁਛ ਗੁਜ਼ਰਦੀ ਨਹੀਂ ਹੈ, ਇਹ ਖੋਪੜੀਆਂ ਤੇ ਵੀ ਰਾਜ ਕਰ ਸਕਦੇ ਆ, ਤਾਂ ਉਦੋਂ ਸਾਨੂੰ ਥੋੜ੍ਹੀ ਜਿਹਾ ਮਨ ਵਿੱਚ ਆਉਂਦਾ ਜ਼ਰੂਰ ਆ। ਪਰ ਕਿਸੇ ਕਿਸਮ ਦਾ ਟਕਰਾਅ ਵਾਲੀ ਗੱਲ ਹੈ ਹੀ ਨਹੀਂ। ਹੁਣ ਉਦਣ 26 ਜਨਵਰੀ ਆ, ਉਹ ਛੁੱਟੀ ਹੋਣੀ ਆ, ਲੋਕਾਂ ਨੂੰ ਕਹਿ ਦਿਓ ਕਿ ਤੁਸੀਂ 2-4 ਘੰਟੇ ਜਿਹੜੇ ਉਦਣ ਨਾ ਰਿੰਗ ਰੋਡ ਵੱਲ ਨਿਕਲੋ। ਜਦੋਂ ਰਿੰਗ ਰੋਡ ਨਹੀਂ ਸੀ ਉਦੋਂ ਦਿੱਲੀ ਦੇ ਵਿੱਚ ਲੋਕ ਚੱਲਦੇ ਫਿਰਦੇ ਨਹੀਂ ਸੀਗੇ, ਫਿਰ ਉਹਨਾਂ ਨੇ ਪੂਰੀ ਸੜਕ ਨਹੀਂ ਘੇਰਨੀ, ਉਹਨਾਂ ਨੇ ਇੱਕ ਲਾਈਨ ਬਣਾ ਕੇ ਰਿਹਰਸਲਾਂ ਹੋ ਰਹੀਆਂ। ਜੇ ਹੁਣ ਉਸਨੂੰ ਜ਼ਬਰਦਸਤੀ ਰੋਕਣਾ ਆ ਲੋਕਾਂ ਦੇ ਹੱਕ ਨੂੰ, ਜਿਹੜਾ ਕਿ ਸੁਪਰੀਮ ਕੋਰਟ ਵੀ ਕਹਿ ਚੁੱਕੀ ਆ ਕਿ ਅਸੀਂ ਉਹ ਬਿਲਕੁਲ ਸ਼ਾਂਤਮਈ ਆ, ਅਸੀਂ ਉਹਨਾਂ ਨੂੰ ਬਿਲਕੁਲ ਰੋਕ ਨਹੀਂ ਜਿਹੜੀ ਕਮੇਟੀ ਆ ਉਹ ਸਰਕਾਰ ਵੱਲੋਂ ਆਈ ਹੋਊਗੀ, ਤੁਹਾਨੂੰ ਮੈਂ ਹੁਣ ਅੱਜ ਦੱਸ ਦੇਣਾ, ਜੇ ਤੁਸੀਂ ਵੇਰੀਫਿਕੇਸ਼ਨ ਕਦੀ ਨਿਕਲੂਗੀ ਤੇ ਪਤਾ ਲੱਗ ਜਾਊਗਾ। ਉਹ ਉਹਨਾਂ ਨੇ ਜਿਉਂ ਤਿਉਂ ਮੰਨ ਲਈ, ਫਿਰ ਪੀਸਾ ਇਨਾਜ ਕਿੱਥੇ ਗਿਆ? ਜਿਹੜੀ ਇਸੇ ਕਮੇਟੀ ਨੇ ਕਿਹਾ ਸੀ ਅਸੀਂ ਪੀਸਾ ਇਨਾਜ ਪਾਵਾਂਗੇ, ਉਹ ਉਹਦੀ ਗੱਲੇ ਨੀ ਕੀਤੀ। ਪਰ ਜਿਹੜਾ ਹੁਣ ਪੁਲਿਸ ਆਪਣੇ ਮੋਢੇ ਤੇ ਕੋਰਟ ਦੇ ਮੋਢੇ ਤੇ ਰੱਖ ਕੇ ਬੰਦੂਕ ਚਲਾਉਣਾ ਚਾਹੁੰਦੀ ਸੀ, ਉਹਨਾਂ ਨੂੰ ਗੁੱਸਾ ਆ ਗਿਆ ਕਿ ਅਸੀਂ ਵਿਹਲੇ ਰਹਿ ਗਏ, ਤੁਹਾਡੀ ਤੁਹਾਨੂੰ ਬਚਾਉਣ ਲਈ ਆਪਣਾ ਕੰਮ ਆਪ ਕਰੋ, ਜਾ ਕੇ ਕਾਨੂੰਨ ਪੜ੍ਹੋ ਤੇ ਤੁਸੀਂ ਆਪਣਾ ਲਾਅ ਐਂਡ ਆਰਡਰ ਰੱਖੋ। ਇਸ ਲਈ ਮੈਂ ਉਹਨੂੰ ਕਰਦਾ, ਮੈਂ ਕੋਈ ਸੁਪਰੀਮ ਕੋਰਟ ਦੀ ਤਾਰੀਫ ਨਹੀਂ ਕਰ ਰਿਹਾ। ਠੀਕ ਹੈ ਸਰ, ਸੁਪਰੀਮ ਕੋਰਟ ਅੱਕ ਗਈ ਕਿ ਸਾਨੂੰ ਹੀ ਸਾਰਾ ਵਰਤਣਾ, ਹਰ ਕੋਈ ਸਾਨੂੰ ਵਰਤਣਾ। ਠੀਕ ਹੈ, ਸੁਪਰੀਮ ਕੋਰਟ ਦੀ ਟਿੱਪਣੀ ਸਰ, ਵਕੀਲ ਸਾਹਿਬ ਕਹਿੰਦੇ ਮੈਂ ਕੁਝ ਬੋਲਣਾ ਸਰ, 30 ਸੈਕਿੰਡ ਗੁਜ਼ਾਰਾ ਸਾਹਿਬ, ਲਾਸਟ ਪੁਆਇੰਟ ਫਟਾਫਟ। ਸਰ ਮੈਂ ਸਿੰਪਲ ਇਹ ਕਹਿ ਰਿਹਾ ਸੀ, ਜਦੋਂ ਸੁਪਰੀਮ ਕੋਰਟ ਕਾਨੂੰਨ ਦੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਕੋਈ ਗੱਲ ਕਹਿੰਦਾ ਅਸੀਂ ਸਪੋਰਟ ਕਰਦੇ ਹਾਂ, ਉਸ ਦਾਇਰੇ ਤੋਂ ਬਾਹਰ ਜਾਂਦਾ ਅਸੀਂ ਆਲੋਚਨਾ ਕਰਦੇ ਹਾਂ। ਕਮੇਟੀ ਬਣਾਉਣ ਵਾਲੀ ਗੱਲ ਜਿਹੜੀ ਹੈ, ਜਿਹੜੇ ਰੈਫਰੈਂਸ ਕੀਤਾ ਉਹਨਾਂ ਨੇ ਕਿ ਗ੍ਰੀਵੈਂਸਿਸ ਪੁੱਛ ਲਓ ਕਿ ਜਨਮਤ ਸੰਗ੍ਰਹਿ ਕਰਵਾ ਰਹੇ ਸੀ ਸੁਪਰੀਮ ਕੋਰਟ ਉਸ ਕਮੇਟੀ ਤੋਂ, ਐਡਜੂਡੀਕੇਟਰੀ ਉਹ ਹੈ ਨਹੀਂ। ਦੂਜੇ ਪਾਸੇ ਇਹ ਕੰਮ ਪੁਲਿਸ ਨੇ ਹੀ ਦੇਖਣਾ ਹੈ, ਲਾਅ ਐਂਡ ਆਰਡਰ ਕਦੋਂ ਇਜਾਜ਼ਤ ਦੇਣੀ ਹੈ ਨਹੀਂ ਦੇਣੀ, ਕੀ ਕਰਨਾ ਹੈ। ਸਰਕਾਰ ਇਹ ਗੱਲ ਵੀ ਸੁਪਰੀਮ ਕੋਰਟ ਦੇ ਮੱਥੇ ਮੜਨਾ ਚਾਹੁੰਦੀ ਸੀ ਕਿ ਤੁਸੀਂ ਸਾਨੂੰ ਡਾਇਰੈਕਸ਼ਨ ਦੇ ਦਿਓ, ਅਸੀਂ ਰੋਕੀਏ ਇਹਨਾਂ ਨੂੰ, ਇਹਨਾਂ ਨੂੰ ਡਾਇਰੈਕਸ਼ਨ ਦੇ ਦਿਓ। ਬੜੀ ਅਜੀਬ ਗੱਲ ਹੁਣ ਜਾ ਰਹੀ ਸੀ,
ਪ੍ਰਾਈਵੇਟ ਇੰਸਟੀਚਿਊਟ ਜਿਹੜੀ ਸੰਸਥਾਵਾਂ ਨੇ ਉਹਨਾਂ ਦੇ ਖਿਲਾਫ ਸੁਪਰੀਮ ਕੋਰਟ ਤੋਂ ਰਿਟ ਡਾਇਰੈਕਸ਼ਨ ਦਵਾ ਰਹੀ ਸੀ, ਜਦੋਂ ਕਿ ਪਰਸਨ ਪ੍ਰਾਈਵੇਟ ਬੰਦਿਆਂ ਦੇ ਖਿਲਾਫ ਰਿਟ ਲਾਈ ਨਹੀਂ ਕਰਦੀ। ਸਰਕਾਰ ਕਹਿ ਰਹੀ ਸੀ, ਪੁਲਿਸ ਕਹਿ ਰਹੀ ਸੀ ਪ੍ਰਾਈਵੇਟ ਬੰਦਿਆਂ ਦੇ ਰਿਟ ਜਾਰੀ ਕਰ ਦਿਓ, ਸੁਪਰੀਮ ਕੋਰਟ ਨੇ ਠੀਕ ਕਿਹਾ, ਉਹ ਜੁਰਿਡਿਕਸ਼ਨ ਦੇ ਵਿੱਚ ਨਹੀਂ ਸੀਗਾ। ਇੱਥੇ ਸੁਪਰੀਮ ਕੋਰਟ ਨੇ ਜੁਰਿਡਿਕਸ਼ਨ ਤੋਂ ਬਾਹਰ ਨਹੀਂ ਗਈ, ਕਮੇਟੀ ਵਾਲੇ ਮਾਮਲੇ 'ਚ ਗਈ, ਇਸ ਕਰਕੇ ਅਸੀਂ ਇੱਥੇ ਵਿਰੋਧ ਕਰਦੇ ਹਾਂ, ਠੀਕ ਕੰਮ ਕੀਤਾ ਸੀ, ਸਮਰਥਨ ਕਰਦੇ ਹਾਂ, ਇਹਦੇ 'ਚ ਕੰਟਰਡਿਕਸ਼ਨ ਕੀ ਹੈ? ਚਲੋ, ਬਹੁਤ ਧੰਨਵਾਦ ਜੀ ਵਗੈਰਾ, ਤੁਸੀਂ ਇਹਨੂੰ ਕਲੈਰੀਫਾਈ ਕੀਤਾ। ਮਾਲੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਪ੍ਰਸਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਡਿਬੇਟ ਹੈ ਤੁਹਾਨੂੰ ਸਹੀ ਅਰਥਾਂ ਵਿੱਚ ਅਸੀਂ ਸਮਝਾ ਸਕੀਏ, ਪਰ ਡੈਡਲੋਕ ਕਿਵੇਂ ਟੁੱਟੇਗਾ ਅਸੀਂ ਇਹ ਸਵਾਲ ਖੜਾ ਕੀਤਾ ਸੀ, ਪਰ ਇਸ ਸਵਾਲ ਦੇ ਨਾਲ ਤੁਸੀਂ ਇਸ ਸਵਾਲ 'ਤੇ ਸਾਵਧਾਨ ਰਹਿਣਾ ਕਿ ਪ੍ਰਪੋਜ਼ਲ ਪੋਲੀਟਿਕਸ ਅਤੇ ਪ੍ਰੋਪੇਗੰਡਾ ਅਸਲ ਵਿੱਚ ਹੁੰਦਾ ਕੀ ਹੈ, ਇਸ ਨੂੰ ਤੁਸੀਂ ਵੀ ਸਮਝਣਾ, ਅਸੀਂ ਵੀ ਸਮਝਾਂਗੇ ਆਉਣ ਵਾਲੇ ਸਮੇਂ 'ਚ ਹੋਵੇਗਾ ਕਿ ਕਿਸਾਨ ਅੰਦੋਲਨ ਕਿਹੜੇ ਰਾਹ ਦਿਖਾਵੇਗਾ, 26 ਜਨਵਰੀ ਨੂੰ ਕਿਹੜੀ ਚਾਕੀ ਹੈ ਜਿਹੜੀ ਦੇਸ਼ ਦੇ ਅੱਗੇ ਦੁਨੀਆ ਦੇ ਅੱਗੇ ਰੱਖੀ ਜਾਵੇਗੀ। ਬਹੁਤ ਧੰਨਵਾਦ।